गुरुद्वारे कल्ली सानू धर्म की सिक्ख्या नहीं देंदे आदे कामरेडी प्रचार होया पिछले 15-20 साल च ना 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 गुरुद्वारे च राजनीति ना लैके आयो क्यों ना लैके आईए भाई गुरुद्वारा ही तो सानू राजनीति करना सिखाउंदा भी राजनीति करी दी किदां सानू कामरेडी प्रचार कहिंदा तप्पड़ झाड़ो जोड़े झाड़ो देग लो ते करो करी नजायज बच्चे रखण वाले स्कूलां नू कॉन्वेंट कहा जांदा सी जिन्हों का माँ प्यो कोई नहीं है अगे पिछे कोई नहीं है इस करके उसे बहुत तुसी सिस कहें सिस्टर कहें फादर कहें क्योंकि ना बच्चों का माँ प्यो कोई नहीं होंगे मदर कहें या फादर कहें जाके वेखो कॉन्वेंट स्कूलों यो पढ़ाया जाता ना फादर मदर सिस्टर कहना नकली बना के दते जाते क्योंकि उन्होंने बच्चों के रिश्ते कोई नहीं सुनते जो स्टडी साढ़े इतने आई तो सब तो पहला कॉन्वेंट स्कूल खुला कलकत्ते दे बच्चों का भविख सब तो ज्यादा सिखी पक्षों खतरे चो पाया जा रहा है यहाँ वेखो भी साढ़ा 2 लाख जान दिया साल का 1.5 लाख जान दिया लख जान दिया वो दूजे पास वढ़ते तुरे आ सिखी वाले पास साढ़िया ने वेखो वेखी गुरु नानक कॉन्वेंट स्कूल कॉन्वेंट का मतलब तो कढ़ के वेखो साढ़े इतने नक नकलो नकली बना दते गुरु गोबिंद सिंह कॉन्वेंट स्कूल गुरु गुरु नानक कॉन्वेंट स्कूल कॉन्वेंट का मतलब तो कढ़ के वेखो क्या कि अही की करते हैं जोर इधर उधर ला देगा अमृत संचार वाले पासे किसी ने आना नहीं क्योंकि आना इस करके नहीं कि बहुतात कमेटियां दे विच बहुते बंदियां ने अमृत छकिया नहीं होंदा उन्होंने पता जी अं पिंड नवी गल तोरती ना भी अमृत संचार करवाना अमृत छको तो लोग आखना तू तो छकता नहीं दूजे छकई कहना खेड 5-4 सालों की बची है तुम अखंड पाठी लभने भुल जाने तुम अखंड पाठी लभने कोई नहीं क्योंकि अखंड पाठियों अं बनता माण तो सन्मान नहीं दिता जिहड़ा सानू देना चाहिए सी ते किन्नियां के गुरुद्वारे दीयां कमेटियां दे प्रधानां ने अपने न्याणे खंड पाठी बनाए लागे बने मार लो झाती 150 पिंडां दे विच जे कोई चेता ते दस्स दिओ धीआ पुत्तर धन माल दा नाल जाणा केड़ी गल दा फेर हंकार तैनू छड जावणा हंस के लड़ाई असल बात दी जरा ना सार तैनू जप के नाम पव सागरों पार हो जा जप के नाम पव सागरों पार हो जा भेजिया जी देली विच संसार तैनू सेमी डोर सुवासा दी टुट जानी पैनी अंत नू जमा दी मार तैनू पैनी अंत नू जमा दी मार तैनू हो टंब ने मानी दुख इस जिंदड़ी ने सहना दुनिया आवन जानी इथे बैठ सदा नहीं रहना रल ऐश कुटंब ने मानी दुख इस जिंदड़ी ने सहना समझे जान तो प्यारी
समझे जान तो प्यारी नाल तेरे बंदिया जाना नहीं ना बनी दे बाजू भजल लंघिया जाना नहीं हो ना बनी दे बाजू भजल लंघिया जाना नहीं करते मेरी मेरी जग चार दिना दा मेला एथे ना मेरी ना तेरी बल्ले नी रहना तेला खाली हथ तुर जाएगा हथ कर मंगिया जाना नहीं ना बनी दे बाजू भव जल लंघिया जाना नहीं हो ना बनी दे बाजू भव जल लंघिया जाना नहीं जो काल पकड़ना चाहते कूच जहानों करके रब नू तीर चलाउंदे ना रहे हलाकू वरगे जो काल पकड़ना चाहते कूच जहानों करके हरनाक्ष वांगू की तू हरनाक्ष वांगू की तू एक दिन फंदिया जाना नहीं ना बनी दे बाजू भव जल लंघिया जाना नहीं हो ना बनी दे बाजू भव जल लंघिया जाना नहीं हो ना बनी दे बाजू भव जल लंघिया जाना नहीं हो ਨਮਾਣਿਆਂ ਦੇ ਮਾਣ ਸਤਿਗੁਰੂ ਨਿਤਾਣਿਆਂ ਦੇ ਤਾਣ ਸਤਿਗੁਰੂ ਜੁਗੋ ਜੋਗੇ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਜਾਹਰਾ ਜਹੂਰ ਸਰਬ ਕਲਾ ਭਰਪੂਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਹੋ ਕੇ ਬੈਠੀ ਗੁਰੂ ਕੀ ਸੰਗਤ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾਤਾ ਫਤਿਹ ਦਾ ਜਵਾਬ ਚੜ੍ਹਦੀ ਕਲਾ ਵਿੱਚ ਦੇ ਕੇ ਯੋਗ ਉੱਤਰ ਦੇ ਕੇ ਧੰਨਵਾਦੀ ਬਣਾਇਓ ਰਾਤਰੀ ਦੇ ਸੁੰਦਰ ਦੀਵਾਨ ਸੱਜੇ ਨੇ ਬਹੁਤ ਲੰਮੇ ਸਮੇਂ ਬਾਅਦ ਤਕਰੀਬਨ 5-7 ਸਾਲ ਬਾਅਦ ਮੈਨੂੰ ਇਸ ਸਟੇਜ ਉੱਤੇ ਆਉਣ ਦਾ ਮੌਕਾ ਮਿਲਿਆ ਸਤਿਗੁਰੂ ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਸਾਰੇ ਸਿਰ ਦੇ ਪ੍ਰਬੰਧ ਦੇ ਜਿੰਨੇ ਵੀ ਨੌਜਵਾਨ ਵੀਰ ਨੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮੈਂ ਵੇਖ ਰਿਹਾ ਸਾਂ ਜਿੱਥੇ ਸਾਰਿਆਂ ਨੇ ਥਾਂ ਪਰ ਥਾਂ ਸੇਵਾਵਾਂ ਕੀਤੀਆਂ ਨੇ ਪ੍ਰਬੰਧ ਬੜਾ ਸੁਚੱਜਾ ਹੈ ਮੈਂ ਨੌਜਵਾਨਾਂ ਦੇ ਵਿੱਚ ਵੀ ਇੱਕ ਨਵਾਂ ਉਤਸ਼ਾਹ ਵੇਖਿਆ ਜਦੋਂ ਨੌਜਵਾਨ ਪੀੜ੍ਹੀ ਏਦਾਂ ਦੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਉਤਸ਼ਾਹ ਵਿਖਾਵੇ ਤੇ ਫਰਜ਼ ਬਣਦਾ ਹੈ ਸਾਡਾ ਸਟੇਜ ਉੱਤੋਂ ਫਰਜ਼ ਬਣਦਾ ਹੈ ਪ੍ਰਬੰਧਕਾਂ ਵੱਲੋਂ ਉਹਨਾਂ ਦਾ ਜਿੰਨਾ ਤੁਸੀਂ ਵੱਧ ਤੋਂ ਵੱਧ ਮਾਣ ਤਾਣ ਹੌਸਲਾ ਅਫਜ਼ਾਈ ਕਰ ਸਕੋ ਓਨਾ ਹੀ ਥੋੜ੍ਹਾ ਹੈ ਕਿਸੇ ਨੂੰ ਜੋੜਿਆ ਹੀ ਕੋਈ ਤੁਹਾਡੇ ਨਾਲ ਜੁੜ ਸਕਦਾ ਹੈ ਦੋ ਪਿਆਰ ਦੇ ਬੋਲ ਬੋਲੋਗੇ
ते कोई तुहाडा कायल हो जाएगा किसी के मोढ़े दे उत्ते हाथ रख के उहदा सहारा बन जाइए ना किसी दुखी नूं अपनी गल वकड़ी दे अंदर लै लीए तुसीं उहदे लई करते कुछ नहीं सकते पर तुहाडी उह गल वकड़ी हमेशा उहनूं याद रहेगी कीता ते कुछ नहीं जा सकता होना तो उहो ही है जो परमात्मा नूं पाउंदा है इस करके समाज का एक चेहरा यह है कि हर बंदे नूं एप्रीशिएट करो हर बंदे का हौसला अफजाई करो खास तौर पर साड़ी यंग जनरेशन बहुत तरीके ना के आना चाहती है भावें वह समागम च सेवा कर लैन जिदा मर्जी कर लैन हौसले की कमी रह जाती है थोड़ी हौसले की माया भी यही उन्होंने को लै लें ग्राही माया लैनी हो आप मुड़िया भी फोन कर देना भी भेजो बहरों जिन्ने कह के भेज दौ इतने भी वे काम करने होंगे मुंडिया ही करने हैं पर जो कोई सलाह देने लगे तो मेरे अर्गे कहना लै लै तेनू की पता सानू 60 साल हो गए मेला मनाद तू कल का मुंडा उठ के सानू मतां देवेगा कमी इतने आके रह जाए सारे मेले का सारे गुरमत समागम का एक मनोरथ यो है कि तुम अपनी नौजवान पीढ़ी को अपने जोड़ लगो सफल ही सफल है कामयाब ही कामयाब है मैं बहुत वड्डा उत्साह तुहाडे नौजवान वीरां दे विच वेख्या गुरु कृपा करे मैं अरदास करा गुरु बाबे दे चरणां अंदर सच्चे पातशाह तुहानू सारयां नू चढ़दी कला दी दात बख्शे तुहाडे सारयां दे सिर ते मेहर भरिया हथ रखे आप जी नू दरो करो नामदान गुरसिखी जीवन चरणा कमलां दा ओट ते आसरा बख्शे रात्रि दे समागम ने ते गुरु पातशाह दा इक फरमान है जागना जागन नीका हर कीर्तन मैं जागना जागो दुनिया वाले जागना बहुत चंगा है जाग लेना चाहिए रात पर जे जागोगे रब की बंदगी करद रब की सिफत करद रब की सलौत करद तो तुहानू उस जागे उत्ते कभी पछतावा नहीं होगा ड्रामे वेखद फिल्मा वेखद नाटक जेड़े वेखद नैट के उ फेसबुक खोल के वेखो थोड़े दो घंटे के एवं निकल जाते हैं तो तुम इन्ना चिर जागते रहो जो फोन सराने थले रखोगे तो मत्थे दे करी हाथ मारी एवं टाइम ही खर्च किया दुनिया उत्ते हर तरह के लोग रात जागते चोर रात जागते डिप्रैशन के मारे लोग भी रात जागते नींद दियां गोलियां सराने थले रख लेंगे हस्पतालां दे बैड के उत्ते पए मरीज भी रात जागते पर रब की बंदगी करने वाली रूहां भी रात जागदियां पर जागना उहो ही सफल है जिहड़ा उहदी याद विच जागिया जाए तुसीं जिन्हें भी बैठे हो तुहाडा जागिया बिरथा नहीं जाऊगा क्योंकि तुसीं बैठे ही उस गुरु की हजूरी अंदर हो जिहदे गुरु के दरबार अंदर एक सकिंट भी कितें बहण का मौका मिल जाए तो खाली नहीं जाता बस बैठा मन करके होवे बंदा कबीर एक घड़ी आधी घड़ी आधी हूं तो याद गल ही मुका दी बाबे ने पहला एक घड़ी तो शुरू किया फिर अद्धी घड़ी आ गया आधी हूं तो याद अद्धी तो भी अद्धी मगर वेख लो मिनट किन्ने क बजते हैं इन्ना समा भी कोई मन चित एकाग्र करके गुरु के दरबार अंदर बह जाए वह घरों आया भी सफल है वह इतने बैठा भी सफल है बस वो जी अद्धी घड़ी है ना वो बहना ही बड़ा औखा वा कहना बड़ा सौखा वा पर बहना बहुत औखा वा आखण औखा साचा ना जे गुरु नानक पातशाह कह दें भी रब का नाम लेना बहुत औखा फिर तो मना के ना भी औखा वा गुरु नानक ने भी कहा भी रब का नाम लेना बहुत औखा हजार दफा वाहगुरु कह देना बहुत सौखा है राम कह देना बहुत सौखा है अल्लाह कह देना बहुत सौखा है मन करके चेत करके एकाग्रता करके जो जबान भी एक हो मन भी एक हो सारी उम्र च कदे एक अद्धी वारी कहा जाता जिन्होंने एक अद्धी वारी कह दिता गुरु ने कमियां नहीं उन्होंने घर च रखिया रौनक ही लगी लैनी सो फतेह बुलाउणी आप फतेह दे विच दो वारी वाहगुरु आना है तो फतेह बुलाउण लग्या कभी झकिया ना करो जो वाहगुरु शब्द जबान चो निकलता है घाटा नहीं कोई पाऊगा वाधा ही वाधा होगा वाधा ही वाधा होगा यह पक्की गल है क्योंकि वाहगुरु शब्द अंदर बहुत वड्डी बरकत है जोड़ो हाथ झुकाओ सीस एक बार सारी संगत गज के फतेह बुलाओ ते आखो जी वाहगुरु जी का खालसा वाहगुरु जी की फतेह समा बेहद कीमती है ते कीमती समय नूं मैं होर कीमती बनाउणा चाहांगा ढाडी बुलारा हाँ इतिहास सरवण करने वास्ते कराने वास्ते मैनू स्टेज उत्ते खिला रहा है
समा तुसी सरदार अनूप सिंह हुणा पासों सरवण कर लिया बड़ा गिनती मिनती जी दा है। मैं अपने ठीक नियत कीते दिते हुए समय के अंदर इतिहास की दास्तां तुहाडे चरणां च बिणे कर लगा हां, जतन करांगा। मैं ये गल नहीं कहिंदा स्टेज उत्तों भी जिहड़ी असीं गल कहांगे तुसीं कदी सुणी ना होगी, पर अपने वल्लों अपने दफा तो मैं कुछ नवी दास्तां तुहाडे चरणां च बिणे रखण लगा। तुहाडे वड्डियां दा ओ शाना मत्ता इतिहास, तुहाडे बजुर्गां दा ओ करनी नामा जिहड़ा बहुत हद तक साडे तो लुकिया ते छुपिया रहा, ओनू पढ़ांगे ओनू सुणांगे ते सानू पता लगूगा कि असीं किन्हां दे धीआं ते पोते आ। सो मन बिरधी एकाग्र करके रखियो, गुरु पातशाह तुहाडे सारयां दे सिर ते मेरे भरिया हाथ रखणा। एक बार सारी संगत हाथ जोड़ के आखो नानक नाम चढ़दी कला तेरे भाणे सरबत दा भला। आओ मानसे जिले विच ना इक पिंड पैंदा वा, पिंड दा नाम आ हीरो कला, पिंड दा नाम हीरो कला। पिंड हीरो कला दे बार बार एक गुरद्वारा बनिया है, गुरद्वारे दे ग्रंथी दा नाम आ बाबा उजागर सिंह, चेते रखे अंग्रेजा दा राज है। अंग्रेजा दे राज भाग दे वेले दी मैं गल कर लगा, बाबा उजागर सिंह बहुत लोड़े दा ते सिरे दा अखंड पाठी आ। ये चीजा तुसी अपनी अखां नाल वेखियां, जदों ऐस पिंड च अखंड पाठी हुंदा सी ते उस अखंड पाठी दी तूती लागे बन्ने दे दहां वीहां पिंडां च बोलदी हुंदी सी। हुण अखंड पाठी कौन बणदा, टावें टावें रह गए जिहड़े चिट्टियां दाड़ियां वाले आ। नवीं पीढ़ी ते अखंड पाठी बन के राज नहीं, क्योंकि बेकदरी बहुत ज्यादा अखंड पाठियां दी, हद तों वध बेकदरी है। कोई अखंड पाठी बन के राज जिहनूं किते काम ना लभे, साडी सोच वेखो किते आ, जिहनूं कोई काम ना लभे उह जा गुरद्वारे ड्यूटियां ला लिया कर, बाबे नाल रोटी पानी चल जाए, साडी सोच आ, साडी मानसिकता की आ। खेड पंजां चौहां सालां दी बची आ, तुसीं अखंड पाठी लभणे भुल जाणे, तुहानूं अखंड पाठी लभणे कोई नहीं, क्योंकि अखंड पाठियां नूं अहीं बणदा माण ते सन्मान नहीं दित्ता जिहड़ा सानूं देणा चाहीदा सी। कह देणा बड़ा सौखा वा कि अखंड पाठी दा काम ही बड़ा सौखा, चिट्टे कपड़े आ, बदाम अगले अगले घरों मिल जाने, छुहारे खाण नूं मिल जाने, दुध तुहानूं मिल जाणा, देसी घिओ तुहानूं मिल जाणा। अखंड पाठी दे बराबर दा चौंकड़ा मार के ते कोई दो घंटे बह के विखावे, दो घंटे बह के विखावे, कहना बहुत सौखा। जे अखंड पाठी बनना इन्ना सौखा हुंदा ना ते किन्नियां के गुरद्वारे दीआं कमेटियां दे प्रधानां ने अपने न्याणे अखंड पाठी बनाए। लागे बन्ने मार लो झाती, 150 पिंडां दे विच जे कोई चेता ते दस दिओ, किन्ने के गुरुद्वारे के खजानचियां ने अपने न्याणे खंड पाठी बनाए, सैकटरियां ने अपने न्याणे खंड पाठी बनाया। अहीं टिकटां ला ला बाहर कलीए न्याणे भी तू जा कनेडा अमेरिका, खंड पाठी का काम कदे सौखा हुंदा, पैसे धेले वाला हुंदा ते फिर सारे बनाउणे ही ना, ते बनाया ते किसे ने नहीं। हाँ दूजे नूं वेख के कह देना बड़ा सौखा, तुहाडा ते काम ही बड़ा सौखा। बाबा उजागर सिंह का नां सी लागे बन्ने दे दहां वीहां पिंडां दे विच, लोकी उहनूं घरों खड़दे सी। एक दिन बाबा उजागर सिंह बैठा ते बाबे उजागर सिंह दे सामने ना एक सरदार आके खलोता। सरदार ने आख्या बाबा जी मेरा पिंड आ चट्ठे सेखवां, ये कित्थे आ, संगरूर जिले च। कहिंदा बाबा जी असीं करवाउणा घर खंड पाठ। बाबा जी ने आख्या कर देंगे। वह कहिंदा बाबा जी तुहाडा नाम बड़ा सुनिया, लोकी कहिंदे जे खंड पाठ करवाउणा ते बाबे उजागर सिंह नूं जरूर लियाओ, बाबे उजागर सिंह दी ड्यूटी जरूर लाओ। बाबा उजागर सिंह ने आख्या भाई सिखा कर देंगे अखंड पाठ ही करना, ते घर वाले ने एक शर्त रखी अगों। शर्त की रखी, वह कहिंदा बाबा जी जदों दोवां घंटियां बाद ड्यूटी बदलूगी ना तुहाडे पाठियां दी, साडे घर दा मैंबर भी नाल बदल जा करूगा, नाल वह भी दो घंटे चौंकड़ी मार के बहूगा, जदों पाठी नवा उहदे नवा बंदा चौंकड़ी मार के बिआ करू। हुण मारो हां अपने घरां च खंड चाती एक वारी खंड पाठ रख दे, जे जिहड़ियां पहलियां पंज पौड़ियां बाबे ने पढ़तियां पढ़तियां मुड़के ते टावां टावां ही मत्था टेकण आउंदा अंदर, टावां टावां। रिश्तेदारी जो माई बापू वह लभ के लियाईदा, भी जिहनू आपदे कन्नां तों सुणदा ही ना होवे, बोला होवे ते खंड पाठी नूं जरूर डंडे नाल आखदा, उच्ची बोल उच्ची बोल। वह माई नूं दो कम दित्ते हुंदे भी, इक धूफ नहीं बुझण देणी अंदरों, ते दूजा जे कोई भुल भुलेखे मत्था टेकण आ गया ते देख उहदे पहला हाथ ते रखणी भी तूं ना अखर कोई सुण लईए इत्थे बह के, ते जे उह बह गया ते घर वाली ने लिया के ते गलास मत्थे ते रख देना चाह दा, बीठा वो चाह ते चलो बाहर। आ ते साडी मानसिकता, असीं तीन दिन मुड़ के अंदर वड़ दा नां नहीं लैंदे, भोग पै जांदा है, भोग पैण तक
ਸਾਡੀਆਂ ਦੇ ਟੌਰਟ ਪੱਕੇ ਪੂਰੇ ਨੰਦੇ ਦੇ ਖੰਡ ਪਾਠੀ ਦੀਆਂ ਬ੍ਰੇਕਾਂ ਲਵਾਈ ਦੀਆਂ ਤੇਜ਼ ਕਰਦੇ ਹੌਲੀ ਕਰਦੇ ਹੌਲੀ ਕਰਦੇ ਤੇਜ਼ ਕਰਦੇ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ ਫਲਾਣਾ ਆਉਣ ਵਾਲਾ ਹੀ ਅਸੀਂ ਤੇ ਮਜ਼ਾਕ ਬਣਾ ਲੈਂਦੇ ਘਰਾਂ 'ਚ ਖੰਡ ਪਾਠ ਹੁਣ ਉਹ ਸਰਦਾਰ ਕਹਿੰਦਾ ਬਾਬਾ ਜੀ ਅਸੀਂ ਕਰਾਉਣਾ ਖੰਡ ਪਾਠ ਪਹਿਲੀ ਤੇ ਗੱਲ अखंड पाठ होवेगा एक नंबर दे उते सारा परिवार बह के साडा सुनेगा कोई कताई नहीं होवेगी। बाबा उजागर सिंह ने आखा बिल्कुल ठीक ते सरदार कहन लगा बाबा जी प्रशादा पानी भी साडे घरों छकना पऊगा ते अखंड पाठी तिन्ने दिन साडे घर रहणगे तिन्ने दिन। हुण साडी मानसिकता पता कित्थे आई है घरां दे हुण पहली दे गल खंड पाठ हुंदा जिथे कोई बंदा मर जाए उन्हां दे घर च सुखण चंगे भले जिन्हां घरां दे विच विआह शादियां वा आ जाणे सियाल दे विच दसवां किन्ने कु घरां च कदे खंड पाठ होणे सुखनी साहिब नाल बैठना काम सारिआं नाल असीं बहि के डिसाइड करना भी पैलस किहड़ा होगा गाउण वाली किहड़ी होगी मीट किहड़ा होगा शराब किहड़ी होगी फलाणा की होऊ ते जदों लागों किसे माई ने हौली जी कह देना ना वे न्याणे खंड पाठ नहीं करवाउणा ਉਹ ਨਹੀਂ ਨਹੀਂ ਉਹ ਕਿਹੜਾ ਦੋ ਤਿੰਨ ਦਿਨ ਲੱਗੇ ਪਵੇ ਸੁਖਮਨੀ ਸਾਹਿਬ ਬਾਬੇ ਨੂੰ ਕਹਿਤਾ ਪਹਿਲਾਂ ਸਾਲ ਦੋ ਚਾਰ ਸਾਲ ਠਹਿਰ ਜਾਓ ਤੁਹਾਨੂੰ ਸੁਖਮਨੀ ਸਾਹਿਬ ਵੀ ਭਾਰਾ ਲੱਗਿਆ ਕਰਨਾ ਤੁਸੀਂ ਖੰਡ ਪਾਠੀ ਨੂੰ ਆਪੇ ਆਖਿਆ ਕਰਨਾ ਸਿੱਧਾ ਮਹਾਰਾਜ ਦਾ ਸਲੋਕ ਲਿਆ ਤਾਂ ਨੌਵੇਂ ਮਹੱਲੇ ਦੇ ਸਲੋਕ ਪੜ੍ਹ ਕੇ ਤੇ ਕੰਮ ਨਿਬੇੜ ਗਿਆ ਅਸੀਂ ਇੱਦਾਂ ਦੇ ਹੋ ਜਾਣਾ ਸੁੱਖ ਲੱਭਦੇ ਕਿੱਥੋਂ ਜਿਹੜੇ ਗੁਰੂ ਦੇ ਕੋਲੋਂ ਸੁੱਖ ਲੱਭਦੇ ਉਹਦੇ ਕੋਲ ਦੋ ਦਿਨ ਨਹੀਂ ਬਹਿ ਕੇ ਰਾਜੀ ਦੇ ਕੰਮ ਕੀ ਕਰਦੇ ਗੱਲਾਂ ਕੀ ਕਰਦੇ ਅਸੀਂ ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ ਅਰਦਾਸਾਂ ਸਾਡੀਆਂ ਆਹ ਹੁੰਦੀਆਂ ਲਓ ਜੀ ਬਾਬੇ ਉਜਾਗਰ ਸਿੰਘ ਨੇ ਕੀਤਾ ਖੰਡ ਪਾਠ ਗੱਲ ਨੇੜੇ ਲੈ ਆਈ ਆ ਜਦੋਂ ਖੰਡ ਪਾਠ ਹੋ ਗਿਆ ਨਾ ਤੇ ਬਾਬਾ ਉਜਾਗਰ ਸਿੰਘ ਨੇ ਪਾਇਆ ਭੋਗ ਅਰਦਾਸ ਹੋਈ ਤੇ ਜਦੋਂ ਬਾਬਾ ਉਜਾਗਰ ਸਿੰਘ ਤੁਰਨ ਲੱਗਾ ਤੇ ਪਿੰਡ ਵਾਲਿਆਂ ਨੇ ਬਾਬੇ ਉਜਾਗਰ ਸਿੰਘ ਨੂੰ ਘੇਰ ਲਿਆ ਹੁਣ ਪਿੰਡ ਵਾਲੇ ਕਹਿੰਦੇ ਬਾਬਾ ਜੀ ਭੋਗ ਪੈ ਗਿਆ ਸਭ ਕੁਝ ਹੋ ਗਿਆ ਕਿਰਪਾ ਕਰਕੇ ਸਾਡੇ ਘਰ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਅੰਮ੍ਰਿਤ ਸੰਚਾਰ ਕਰਾਓਗੇ ਬਾਬਾ ਜੀ ਨੇ ਆਖਿਆ ਬੜੀ ਚੰਗੀ ਸੋਚ ਆ ਪਿੰਡ ਵਾਲਿਓ ਜੇ ਅੰਮ੍ਰਿਤ ਸੰਚਾਰ ਕਰਾਵਾਂਗੇ ਕਰਾਵਾਂਗੇ ਕਿਉਂ ਨਾ ਇੱਕ ਦੋ ਬੰਦੇ ਹੀ ਤਿਆਰ ਹੋ ਜਾਣ ਸਾਡਾ ਮੇਲਾ ਸਫਲ ਹੋ ਜੂ ਵੇਖੋ ਪਿੰਡੋ ਪਿੰਡੀ ਸਮਾਗਮ ਹੋਣ ਡਿਆ ਪਿੰਡੋ ਪਿੰਡੀ ਮੇਲੇ ਹੋਣ ਡਿਆ ਸਾਨੂੰ ਤੇ ਕਿਸੇ ਦੇ ਤਰਲੇ ਕੱਢਣ ਦੀ ਲੋੜ ਨਹੀਂ ਆ ਜੇ ਕਮੇਟੀਆਂ ਹਰ ਮੇਲੇ ਤੋਂ ਬਾਅਦ ਹਰ ਸਮਾਗਮ ਤੋਂ ਬਾਅਦ ਮੈਨੂੰ ਤੁਹਾਡਾ ਨਹੀਂ ਪਤਾ ਜੇ ਅੰਮ੍ਰਿਤ ਸੰਚਾਰ ਕਰਾਉਣ ਲੱਗ ਪੈਣ ਤੇ ਏਡੇ ਮੇਲੇ ਚੋਂ ਪੰਜ ਬੰਦੇ ਵੀ ਤੁਸੀਂ ਤਿਆਰ ਕਰੀ ਜਾਓ ਤੁਹਾਡਾ ਮੇਲਾ ਕਾਮਯਾਬ ਹੀ ਕਾਮਯਾਬ ਹੈ ਅਸੀਂ ਕੀ ਕਰਦੇ ਹਾਂ ਜ਼ੋਰ ਇੱਧਰ ਉੱਧਰ ਲਾ ਦੇਈਦਾ ਤੇ ਅੰਮ੍ਰਿਤ ਸੰਚਾਰ ਵਾਲੇ ਪਾਸੇ ਕਿਸੇ ਨੇ ਆਉਣਾ ਨਹੀਂ ਕਿਉਂਕਿ ਆਉਣਾ ਇਸ ਕਰਕੇ ਨਹੀਂ ਕਿ ਬਹੁਤਾਤ ਕਮੇਟੀਆਂ ਦੇ ਵਿੱਚ ਬਹੁਤੇ ਬੰਦਿਆਂ ਨੇ ਅੰਮ੍ਰਿਤ ਛਕਿਆ ਨਹੀਂ ਹੁੰਦਾ ਉਹਨਾਂ ਨੂੰ ਪਤਾ ਜੇ ਅਸੀਂ ਪਿੰਡ 'ਚ ਨਵੀਂ ਗੱਲ ਤੋਰਦੀ ਨਾ ਵੀ ਅੰਮ੍ਰਿਤ ਸੰਚਾਰ ਕਰਾਉਣਾ ਅੰਮ੍ਰਿਤ ਛਕੋ ਤਾਂ ਲੋਕ ਆਖਣਾ ਤੂੰ ਤਾਂ ਛਕਦਾ ਨਹੀਂ ਦੂਜਿਆਂ ਨੂੰ ਛਕਾਈ ਕਹਿੰਦਾ ਇਹ ਕਰਕੇ ਕਹਿੰਦੇ ਦੂਜੇ ਇੱਧਰ ਉੱਧਰ ਜ਼ੋਰ ਲਾ ਦਿਓ ਅੰਮ੍ਰਿਤ ਸੰਚਾਰ ਵਾਲੇ ਗੱਲ ਛੇੜਨ ਦੀ ਲੋੜ ਨਹੀਂ ਇਸ ਕਰਕੇ ਅੰਮ੍ਰਿਤ ਸੰਚਾਰ ਜ਼ਰੂਰੀ ਆ ਬੇਹੱਦ ਜ਼ਰੂਰੀ ਸਾਡੇ ਪਿੰਡਾਂ ਦੇ ਵਿੱਚ ਹੁਣ ਬਾਬਾ ਉਜਾਗਰ ਸਿੰਘ ਨੇ ਆਖਿਆ ਜੀ ਅੰਮ੍ਰਿਤ ਸੰਚਾਰ ਵੀ ਹੋ ਜੂ ਅਜੇ ਬਾਬਾ ਉਜਾਗਰ ਸਿੰਘ ਗੱਲ ਕਰੇ ਤੇ ਬਾਬਾ ਉਜਾਗਰ ਸਿੰਘ ਦੇ ਮੋਢੇ ਉੱਤੇ ਨਾ ਇੱਕ ਬੰਦੇ ਨੇ ਆ ਕੇ ਤੇ ਹੱਥ ਰੱਖ ਦਿੱਤਾ ਜਦੋਂ ਬਾਬਾ ਉਜਾਗਰ ਸਿੰਘ ਨੇ ਪਛਾਣ ਨੂੰ ਮੁੜ ਕੇ ਵੇਖਿਆ ਨਾ 6.5 ਫੁੱਟ ਕੱਦ ਦਾ ਉਹ ਬੰਦਾ ਸੀ ਸਿਰ ਦੇ ਉੱਤੇ ਚਿੱਟੀ ਤੁਰਨੇ ਵਾਲੀ ਪੱਗ ਗਲ ਚਿੱਟਾ ਕੁੜਤਾ ਤੇੜ ਚਿੱਟੀ ਚਾਦਰ ਗੋਰਾ ਚਿੱਟਾ ਉਹਦਾ ਰੰਗ ਤਿੱਖਾ ਉਹਦਾ ਨੱਕ ਬਿੱਲੀਆਂ ਉਹਦੀਆਂ ਅੱਖਾਂ ਕਤਰਵੀਂ ਉਹਦੀ ਦਾੜੀ ਤੇ ਮੁੱਛਾਂ ਥੋੜੀਆਂ ਜਿਹੀਆਂ ਕਤਰਵੀਆਂ ਨੇ ਕੁੰਡੀਆਂ ਰੱਖੀਆਂ ਬਾਬਾ ਜੀ ਨੂੰ ਸਮਝਦਿਆਂ ਦੇਰ ਨਾ ਲੱਗੀ ਵੀ ਕੱਪੜੇ ਤੇ ਪੰਜਾਬੀਆਂ ਵਾਲੇ ਪਾਏ ਪਰ ਬੰਦਾ ਹੈ ਪੰਜਾਬੀ ਨਹੀਂ ਆ ਇਹ ਹੈ ਕੋਈ ਹੋ ਰਿਹਾ ਇਹ ਨਜ਼ਰ ਨੂੰ ਉਹ ਬੰਦਾ ਆਪੇ ਹੀ ਬੋਲ ਪਿਆ ਕਹਿੰਦਾ ਬਾਬਾ ਜੀ ਮੁਝੇ ਵੀ ਅੰਮ੍ਰਿਤ ਛਕਾਓਗੇ ਬਾਬਾ ਜੀ ਕਹਿੰਦੇ ਤੂੰ ਕੌਣ ਕਹਿੰਦਾ ਬਾਬਾ ਜੀ ਮੁਝੇ ਨਹੀਂ ਜਾਣਦੇ ਮੈਂ ਅੰਮ੍ਰਿਤਸਰ ਦਾ ਪੁਲਿਸ ਕਪਤਾਨ ਰਹਿ ਚੁੱਕਾ ਅੰਗਰੇਜ਼ ਅਫਸਰ ਮਿਸਟਰ ਬੀਟੀ ਆ ਬਾਬਾ ਜੀ ਕਹਿੰਦੇ ਤੂੰ ਬੀਟੀ ਆ ਕਹਿੰਦਾ ਹਾਂ ਬਾਬਾ ਜੀ ਮੇਰਾ ਨਾਂ ਅੰਗਰੇਜ਼ ਅਫਸਰ ਮਿਸਟਰ ਬੀਟੀ ਆ ਬਾਬਾ ਜੀ ਦੀਆਂ ਭਵਾਂ ਤਣਗੀਆਂ ਬਾਬਾ ਜੀ ਦਾ ਜੀ ਕਰੇ ਮੈਂ ਗੋਰੇ ਦਾ ਗਲ ਘੁੱਟ ਕੇ ਮਾਰ ਦਿਆ ਪਰ ਸਰੀਰ ਬੁੱਢਾ ਸੀ ਸਾਹਮਣੇ ਖਲੋਤਾ ਬੰਦਾ 6.5 ਫੁੱਟ ਦਾ ਸੀ ਬਾਬਾ ਜੀ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ ਅਫਸਰੋ ਤਿਆਰੀ ਰੱਖੋ ਬਾਟਾ ਵੀ ਸਪੈਸ਼ਲ ਆਊ ਪਾਣੀ ਵੀ ਸਪੈਸ਼ਲ ਆਊ ਪਾਣੀ ਵੀ ਸਪੈਸ਼ਲ ਆਊ ਤੇ ਪੰਜ ਪਿਆਰੇ ਵੀ ਸਪੈਸ਼ਲ ਤੁਹਾਡੇ ਘਰ ਘੱਲਣੇ ਆ ਇਹਨਾਂ ਲੋਕਾਂ 'ਚ ਭਾ ਕੇ ਅੰਮ੍ਰਿਤ ਛੋੜਾ ਛਕਾਉਣਾ ਅੰਮ੍ਰਿਤ ਤੁਹਾਡੇ ਘਰ ਤਿਆਰ ਹੋਊਗਾ ਹੁਣ ਬਾਬਾ ਜੀ ਪਾ ਕੇ ਭੋਗ ਤੇ ਆ ਗਏ ਆਪਣੇ ਪਿੰਡ ਸ਼ਾਮਾਂ ਪਈਆਂ ਬਾਬੇ ਉਜਾਗਰ ਸਿੰਘ ਨੂੰ ਮਿਲਣ ਵਾਸਤੇ ਇਲਾਕੇ ਦੇ ਬੱਬਰ ਆਏ ਬੱਬਰ ਅਕਾਲੀ ਯੋਧੇ ਬੱਬਰ ਸਭ ਤੋਂ ਪਹਿਲਾਂ ਦੁਆਬੇ 'ਚ ਪੈਦਾ ਹੋਏ ਮੁੜ ਕੇ ਮਾਝੇ 'ਚ ਪੈਦਾ ਹੋਏ ਤੇ ਫਿਰ ਮਾਲਵੇ ਦੇ ਵਿੱਚ ਪੈਦਾ ਹੋਏ ਬੱਬਰਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਨੂੰ ਫੇਲ ਕੀਤਾ ਸੀ
मालवे दे विच जिहड़े बब्बर सी उहनां दा जथेदार सी जथेदार कुंडा सिंह ਇਹ ਜਦੋਂ ਕਿਸੇ ਇਲਾਕੇ 'ਚ ਵਾਰਦਾਤ ਕਰਦੇ ਸੀ ਤੇ ਛਾਮਾਂ ਨੂੰ ਬਾਬੇ ਉਜਾਗਰ ਸਿੰਘ ਦੇ ਡੇਰੇ ਪਿੰਡ ਹੀਰੋਕਲਾਂ ਜ਼ਰੂਰ ਆਉਂਦੇ ਹੁੰਦੇ ਸੀ ਅੱਜ ਵੀ ਉਹ ਇਲਾਕੇ 'ਚ ਵਾਰਦਾਤ ਕਰਕੇ ਬਾਬੇ ਉਜਾਗਰ ਸਿੰਘ ਨੂੰ ਮਿਲਣ ਆਏ ਤੇ ਬਾਬੇ ਉਜਾਗਰ ਸਿੰਘ ਨੂੰ ਆ ਕੇ ਫਤਿਹ ਬੁਲਾਈ ਸਾਹਮਣੇ ਬਹਿ ਗਏ ਤੇ ਬਾਬੇ ਉਜਾਗਰ ਸਿੰਘ ਨੇ ਆਖਿਆ ਬੱਬਰੋ ਕੀ ਛਕੋਗੇ ਤੇ ਕੁੰਡਾ ਸਿੰਘ ਕਹਿਣ ਲੱਗਾ ਬਾਬਾ ਜੀ ਦੁੱਧ ਛਕ ਲਾਂਗੇ ਦੁੱਧ ਦੇ ਪੰਜ ਬਾਟੇ ਗਰਮ ਹੋ ਕੇ ਆਏ ਜਦੋਂ ਬੱਬਰਾਂ ਦੇ ਅੱਗੇ ਦੁੱਧ ਰੱਖਿਆ ਬੱਬਰਾਂ ਨੇ ਚੁੱਕ ਕੇ ਦੁੱਧ ਆਪਣੇ ਬੁੱਲਾਂ ਦੇ ਨੇੜੇ ਕੀਤਾ ਤੇ ਬਾਬੇ ਉਜਾਗਰ ਸਿੰਘ ਨੇ ਆਖਿਆ ਕੁੰਡਾ ਸਿੰਘ ਰੁਕ ਜਾ ਰੁਕ ਜਾ। ਜਥੇਦਾਰ ਕੁੰਡਾ ਸਿੰਘ ਨੇ ਆਖਿਆ ਬਾਬਾ ਜੀ ਕੀ ਹੋਇਆ। ਬਾਬੇ ਉਜਾਗਰ ਸਿੰਘ ਨੇ ਆਖਿਆ ਕੁੰਡਾ ਸਿੰਘ ਜਿੰਨੀ ਵਾਰੀ ਤੁਸੀਂ ਇੱਥੇ ਆਏ ਜੇ ਨਾ ਤੇ ਤੁਸੀਂ ਮੈਨੂੰ ਸੁਲਾ ਪੱਕੀ ਮਾਰਦੇ ਜੇ ਬਾਬਾ ਜੀ ਕੋਈ ਕੰਮ ਹੋਇਆ ਤੇ ਦੱਸਿਓ ਬਾਬਾ ਜੀ ਕੋਈ ਕੰਮ ਹੋਇਆ ਤੇ ਦੱਸਿਓ ਮੈਂ ਆਨਾ ਕਾਨੀ ਜੀ ਕਰ ਛੱਡਦਾ। ਕਹਿੰਦੇ ਹਾਂ ਬਾਬਾ ਜੀ ਅੱਜ ਵੀ ਕਹਿੰਦੇ ਹਾਂ ਜੇ ਕੋਈ ਕੰਮ ਹੋਇਆ ਤੇ ਮੈਨੂੰ ਜ਼ਰੂਰ ਦੱਸਿਓ। ਤੇ ਬਾਬਾ ਉਜਾਗਰ ਸਿੰਘ ਨੇ ਆਖਿਆ ਬੱਬਰੋ ਕਰੋ ਤਿਆਰੀ ਤੁਹਾਡੇ ਗੋਚਰਾ ਇੱਕ ਕੰਮ ਪੈ ਗਿਆ ਜੇ। ਕੁੰਡਾ ਸਿੰਘ ਨੇ ਦੁੱਧ ਵਾਲਾ ਬਾਟਾ ਰੱਖਿਆ ਸਾਹਮਣੇ ਤੇ ਦੋਵੇਂ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਦੁੱਧ ਹੁਣ ਫੇਰ ਛਕਾਂਗੇ ਪਹਿਲਾਂ ਆਪਣਾ ਕੰਮ ਦੱਸ ਲਓ। ਸੁਣੋ ਸਾ ਸੰਗਤ ਮਾਨਸੇ ਜ਼ਿਲ੍ਹੇ ਦਾ ਪਿੰਡ ਹੀਰੋਕਲਾਂ ਬਾਬੇ ਉਜਾਗਰ ਸਿੰਘ ਦੇ ਡੇਰੇ 'ਚ ਪੰਜ ਬੱਬਰ ਬੈਠੇ ਨੇ ਤੇ ਬਾਬਾ ਉਜਾਗਰ ਸਿੰਘ ਨੇ ਆਪਣਾ ਕੰਮ ਉਹਨਾਂ ਬੱਬਰਾਂ ਨੂੰ ਇੰਜ ਦੱਸਿਆ। ਜ਼ੁਲਮ ਕੀਤੇ ਹੱਥ ਉਸ ਦੇ ਤਾਈਂ
ਵਖਾ ਦੇਵੋ फल भुगता देवो हो पन्नी दे किवें बेदोशियां दे हड पन्नी दे किवें बेदोशियां दे सिंगो उसनू चेता करवा देवो हड पन्नी दे बेदोशियां दे हड पन्नी दे किने बेदोशियां दे सिंगो उसनू चेता करवा देवो सिंगो उसनू चेता करवा देवो हो साउंड वाले वीरां नू निमरता सहद बेनती है थोड़ा जा साडे आखे लगो भाई मर्जी ना करो जिहड़े बंदे बोलदे उन्हां नूं ज्यादा पता आ बंदा साडे तिन्नां नूं आवाज वध रखदा ते उहदी आवाज नहीं स्टेज ते हैगी मैनूं पता नहीं तुहाडे च इत्थे की आ इत्थे आवाज आउंदी कि नहीं आउंदी मैनूं नहीं पता पर स्टेज ते आवाज मासा नहीं हैगी इहनूं नहीं असीं कहिंदे इहदी आवाज बिलकुल सही आ इहदी आवाज बिलकुल सही आ पर इहदी आवाज खराब है इहदा मैक सही करो जां मैक बदल दिओ एक बार सारी संगत हाथ जोड़ के आखो सतनाम श्री वाहिगुरु जी तुहाडा पूरा नाम आ चलो किते मशीनरी या काम कमी रह जांदी आ गुरु कृपा करे तुहाडे सारयां दे सिर ते मेहर भरिया हाथ रखे एक बार सारी संगत हाथ जोड़ के आखो सतनाम वाहिगुरु जी मन बिरती एकागर करके हीरो कला उस पिंड दे अंदर गुरुद्वारे दे बार बार बैठे कमरे च लेके चलो जिथे बाबा उजागर सिंह दे सामने बैठे आ पंज बब्बर ते बब्बर कहिंदे बाबा जी काम दस दिओ की आ ते बाबा जी ने हस के आख्या बब्बरो बंदा जिड्डे लैवल दा होवे काम भी उहनूं उड्डे लैवल दा ही दसना चाहीदा इह ते आपां गल मन्नदे आ ना हुण बंदे दा लैवल ते होवे आ ते काम दसगे उहनूं आ जिहड़ा ते बंदा भी सोचदा वी काम मेरे लैवल दा नहीं सहाण जिहा एवें ही चढ़ जांदा वा इस करके बंदा एक बंदा वेख के काम दसना चाहिए जो सानू कोई कहे ना बार बार भी कोई काम हो दस्यो काम हो दस्यो तो काम सिखर दा रखो एंड टॉप दा काम बचा के रखो ना भजन जोगा ना छड़न जोगा करके ते विखावे बाबे उजागर सिंह ने आख्या बबरो ताडा लैवल आ बहुत उच्चा मैं काम अपने टब्बर दे थोड़ा दसने सानू कोई काम कहे ना बार बार भी फलाना सिया काम दसी ਅਸੀਂ ਕੰਮ ਬੜੇ ਛੋਟੇ ਜਿਹੇ ਦੱਸਦੇ ਹਾਂ ਕੋਈ ਆਮ ਜਿਹਾ ਕੰਮ ਦੱਸ ਕੇ ਤੇ ਆਪਣਾ ਵੀ ਟਾਈਮ ਜਾਇਆ ਕਰ ਲਿਆ ਤੇ ਸਾਨ ਵਧੋ ਵਧੀ ਉੱਤੇ ਚੜ ਗਿਆ ਸਾਡਾ ਬਾਬੇ ਉਜਾਗਰ ਸਿੰਘ ਨੇ ਆਖਿਆ ਬੱਬਰੋ ਕੰਮ ਬੜਾ ਵੱਡਾ ਜੇ ਕਿਤੇ ਤੁਸੀਂ ਕਰ ਦਿਓ ਤੇ ਕੌਮ ਤੁਹਾਡੀ ਜੈ ਜੈਕਾਰ ਕਰੇਗੀ ਕੌਮ ਤੁਹਾਡੇ ਗੁਣ ਗਾਵੇਗੀ ਕੁੰਡਾ ਸਿੰਘ ਨੇ ਆਖਿਆ ਬਾਬਾ ਜੀ ਆਹ ਪਿਆ ਜੇ ਦੁੱਧ ਪਹਿਲਾਂ ਕੰਮ ਦੱਸੋ ਕੰਮ ਹੈ ਕੀ ਸਾਡੇ ਗੋਚਰਾ ਹੁਣ ਬਾਬਾ ਜੀ ਬੋਲਣ ਲੱਗੇ ਬਾਬਾ ਉਜਾਗਰ ਸਿੰਘ ਕਹਿੰਦਾ ਜਦੋਂ ਅੰਮ੍ਰਿਤਸਰ ਤੋਂ ਅਜਨਾਲੇ ਨੂੰ ਜਾਈਏ ਨਾ ਰਾਜ ਪਿੰਡ ਪੈਂਦਾ ਰਾਜਾ ਸਾਂਸੀ ਰਾਜਾ ਸਾਂਸੀ ਟੱਪ ਜੀਏ ਤੇ ਅਗਲੇ ਬੰਨੇ ਪਿੰਡ ਪੈਂਦਾ ਵਾ ਕੁੱਕੜਾਂ ਵਾਲਾ ਵੱਡਾ ਅੱਡਾ ਮੇਨ ਰੋਡ ਦੇ ਉੱਤੇ ਆ ਜਾਂਦਾ ਜਦੋਂ ਕੁੱਕੜਾਂ ਵਾਲੇ ਅੱਡੇ ਤੋਂ ਆਪਾਂ ਸੱਜੇ ਹੱਥ ਮੁੜਦੇ ਹਾਂ ਅਗਲੇ ਬੰਨੇ ਜਾ ਕੇ ਪਿੰਡ ਆਉਂਦਾ ਜੇ ਕੁੱਕੇ ਵਾਲੀ ਤੇ ਕੁੱਕੇ ਵਾਲੀ ਪਿੰਡ ਦੇ ਅੰਦਰ एक गुरुद्वारा बनिया वा गुरुद्वारे का नाम वा गुरुद्वारा गुरु का बाग पंजवें पातशाह दे ते नौवें पातशाह दे चरण पाओ बब्बर सुनन लगे ते बाबा जी बोलन लगे तुसी तवज्जो दे के सुनो भी बाबा जी काम केड़ा कहिंदे आ बाबा उजागर सिंह ने आख्या बब्बरो गल इदां जदों पंजाब विच अंग्रेजां ने कब्जा कीता ना उन्होंने सारा देश के जुत्ती दे जोर नाल गुलाम कर लिया पर उन्होंने पता सी कि पंजाबी डंडे दे जोर नाल गुलाम नहीं कीते जाणे पंजाबी डंडे दे जोर नाल गुलाम नहीं कीते जाने जे पंजाबी गुलाम करने ने इन्हां नूं दूजी मार मारनी पऊगी ए पंजाबी ओ ने जे एक मारांगे ते अगों सानूं चार मार के विखाउणगे चार ए कौम इदां दी है अज दी डेट तक भी सच ही होए
ਤੁਹਾਨੂੰ ਸਮੇਂ ਦੀਆਂ ਸਰਕਾਰਾਂ ਨੇ ਸਮੇਂ ਦੀਆਂ ਹਕੂਮਤਾਂ ਨੇ ਰੱਜ ਕੇ ਨੱਪ ਕੇ ਵੇਖਿਆ, ਰੱਜ ਕੇ ਦਬਾ ਕੇ ਵੇਖਿਆ, ਗਲਾਂ 'ਚ ਟਾਇਰ ਤੁਹਾਡੇ ਪਾ ਕੇ ਵੇਖ ਲਏ, ਤਖ਼ਤ ਤੁਹਾਡੇ ਢਾ ਕੇ ਵੇਖ ਲਏ, ਨਕਲੀ ਮੁਕਾਬਲੇ ਇਨਕਾਊਂਟਰ ਉਹ ਕਰਕੇ ਵੇਖ ਲਿਆ ਸਰਕਾਰਾਂ ਨੇ। ਪਰ ਤੁਹਾਡੇ ਤੇ ਜਿੰਨਾ ਜਿੰਨਾ ਤਸ਼ੱਦਦ ਹੋਇਆ ਤੁਸੀਂ ਅੱਗੋਂ ਵੱਧ ਵੱਧ ਕੇ ਚੜ੍ਹਦੇ ਰਹੇ। ਫਿਰ ਸਰਕਾਰਾਂ ਨੂੰ ਸਮਝ ਲੱਗੀ ਵੀ ਇਹਨਾਂ ਨੂੰ ਦੂਜੀ ਮਾਰ ਮਾਰੋ, ਉਹ ਦੂਜੀ ਮਾਰ ਸੀ ਇਹਨਾਂ ਨੂੰ ਸਿਧਾਂਤਕ ਮਾਰ, ਇਹਨਾਂ ਨੂੰ ਚਿੱਟੇ ਦੇ ਟੀਕੇ ਲਾਓ, ਇਹਨਾਂ ਨੂੰ ਬਾਣੀ ਦੇ ਨਾਲੋਂ ਤੋੜੋ, ਇਹਨਾਂ ਨੂੰ ਬਾਣੇ ਦੇ ਨਾਲ ਤੋੜੋ, ਇਹਨਾਂ ਦੇ ਪਿੰਡਾਂ ਵਿੱਚ ਇਹਨਾਂ ਦੇ ਘਰਾਂ ਵਿੱਚ ਡੇਰਾਵਾਦ ਵੱਧ ਤੋਂ ਵੱਧ ਫੈਲਾਓ। ਜਦੋਂ ਆਹ ਮਾਰਾਂ ਵੱਜਣਗੀਆਂ ਇਹ ਆਪੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਟੁੱਟ ਜਾਣਗੇ, ਇਹਨਾਂ ਦੇ ਪੱਲੇ ਕੱਖ ਨਾ ਰਹੂ। ਅੱਜ ਸਾਨੂੰ ਮਾਰ ਆਹ ਸਭ ਤੋਂ ਜ਼ਿਆਦਾ ਵੱਜਿਆ, ਚਿੱਟਾ ਪਿੰਡ ਪਿੰਡ ਵਿਕਣ ਡਿਆ, ਜਿਵੇਂ ਪਰਚੂਨ ਦੀਆਂ ਦੁਕਾਨਾਂ ਦੇ ਉੱਤੇ ਸੌਦਾ ਨਹੀਂ ਵਿਕਦਾ, ਨਿੱਕੇ ਨਿੱਕੇ ਨਿਆਣੇ ਚਿੱਟਾ ਜੇਬਾਂ ਦੇ ਵਿੱਚ ਪਾਈ ਫਿਰਦੇ, ਨਿੱਕੇ ਨਿੱਕੇ ਨਿਆਣੇ ਨਿੱਕੇ ਨਿੱਕੇ ਨਿਆਣੇ। ਪਰ ਨਾਲਾ ਉੱਥੇ ਹੀ ਆ, ਬਦਲਾਅ ਬਦਲੂ ਦੀ ਆਸ ਨਾ ਰੱਖੋ ਵੀ ਬੜਾ ਬਦਲਾਅ ਆ ਗਿਆ, ਕਦੇ ਪੱਗਾਂ ਦੇ ਰੰਗ ਬਦਲੇ ਆ, ਬੰਦਿਆਂ ਦੇ ਨਾਂ ਬਦਲੇ ਆ, ਕੰਮ ਉਹੋ ਆ ਜਿਹੜੇ ਪਹਿਲੇ ਹੁੰਦੇ ਸੀ, ਕੰਮ ਉਹੋ ਆ ਜਿਹੜੇ ਹੁਣ ਵਾਪਰਦੇ ਤੁਹਾਡੇ। ਅੰਗਰੇਜ਼ਾਂ ਨੂੰ ਸਭ ਤੋਂ ਪਹਿਲਾਂ ਇਸ ਗੱਲ ਦੀ ਸਮਝ ਲੱਗੀ ਕਿ ਜੇ ਸਿੱਖ ਕੌਮ ਨੂੰ ਗੁਲਾਮ ਕਰਨਾ ਹੈ ਇਹਨਾਂ ਦੇ ਗੁਰਦੁਆਰਿਆਂ ਉੱਤੇ ਕਬਜ਼ਾ ਕਰੋ। ਮੈਂ ਇੱਕ ਗੱਲ ਕਹਿਣ ਲੱਗਾ ਤੁਹਾਨੂੰ, ਗੁਰਦੁਆਰੇ ਕੱਲੀ ਸਾਨੂੰ ਧਰਮ ਦੀ ਸਿੱਖਿਆ ਨਹੀਂ ਦਿੰਦੇ। ਆਹਦੇ ਕਾਮਰੇਡੀ ਪ੍ਰਚਾਰ ਹੋਇਆ ਪਿਛਲੇ 15-20 ਸਾਲਾਂ 'ਚ, ਨਾ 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 ਨਾ, ਗੁਰਦੁਆਰੇ 'ਚ ਰਾਜਨੀਤੀ ਨਾ ਲੈ ਕੇ ਆਇਓ। ਕਿਉਂ ਨਾ ਲੈ ਕੇ ਆਈਏ ਭਾਈ, ਗੁਰਦੁਆਰਾ ਹੀ ਤਾਂ ਸਾਨੂੰ ਰਾਜਨੀਤੀ ਕਰਨਾ ਸਿਖਾਉਂਦਾ ਵੀ ਰਾਜਨੀਤੀ ਕਰੀਦੀ ਕਿੱਦਾਂ। ਸਾਨੂੰ ਕਾਮਰੇਡੀ ਪ੍ਰਚਾਰ ਕਹਿੰਦਾ ਤੱਪੜ ਝਾੜੋ, ਜੋੜੇ ਝਾੜੋ, ਦੇਗ ਲਓ ਤੇ ਕਰੋ ਘਰੀ। ਜੇ ਰਾਜਨੀਤੀ ਦੀ ਗੱਲ ਗੁਰੂ ਦੇ ਹਜ਼ੂਰੀ 'ਚ ਖਲੋ ਕੇ ਨਹੀਂ ਸੀ ਕਰਨੀ ਤੇ ਰਾਜਨੀਤੀ ਤੇ ਫਿਰ ਲੁੱਚੇ ਲਫੰਗਿਆਂ ਦੇ ਹੱਥਾਂ 'ਚ ਆਉਣੀ ਆਉਣੀ ਸੀ, ਕਿਉਂਕਿ ਧਰਮੀ ਬੰਦੇ ਪਛਾਣ ਹੋ ਗਏ, ਕਹਿੰਦੇ ਛੱਡੋ ਖੜਾ ਆਪਾਂ ਇਹਦੇ 'ਚੋਂ ਕੀ ਲੈਣਾ। ਸਾਨੂੰ ਗੁਰਦੁਆਰਾ ਇਕੱਲਾ ਤੱਪੜ ਝਾੜਨਾ, ਭਾਂਡੇ ਮਾਂਜਣੇ ਨਹੀਂ ਸਿਖਾਉਂਦਾ, ਬਾਣੀ ਪੜ੍ਹਨਾ ਨਹੀਂ ਸਿਖਾਉਂਦਾ, ਗੁਰਦੁਆਰਾ ਸਾਨੂੰ ਸਮਾਜ 'ਚ ਕਿਵੇਂ ਰਹਿਣਾ ਉਹ ਵੀ ਦੱਸਦਾ, ਤੇ ਗੁਰਦੁਆਰਾ ਹੀ ਸਾਨੂੰ ਦੱਸਦਾ ਵੀ ਰਾਜਨੀਤੀ ਕਿਵੇਂ ਕਰੀਦੀ ਆ। ਤੁਸੀਂ ਆਖੋ ਕਿ ਰਾਜਨੀਤੀ ਦੀ ਗੱਲ ਤਾਂ ਇੱਥੇ ਹੈਗੀ ਨਹੀਂ, ਹੈਗੀ ਕਿਉਂ ਨਹੀਂ ਆ, ਤੁਹਾਡਾ ਗ੍ਰੰਥੀ ਸਿੰਘ ਪੜ੍ਹੂ ਨਾ ਭੋਗ ਤੋਂ ਬਾਅਦ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇਹ ਕਿਹੜਾ ਧਰਮ ਹੈ। ਤੇ ਸਿੱਧੀ ਸਿੱਧੀ ਰਾਜਨੀਤੀ ਆ, ਦਿੱਲੀ ਦਰਬਾਰ ਨੂੰ ਚੈਲੰਜ ਕਰਦੇ ਆਪਾਂ ਰੋਜ਼ ਖਲੋ ਕੇ। ਤੁਹਾਡਾ ਗ੍ਰੰਥੀ ਸਿੰਘ ਉੱਥੇ ਬਹਿ ਕੇ ਪੜ੍ਹਦਾ ਨਹੀਂ, ਉਹ ਕਹਿੰਦਾ ਨਹੀਂ ਵੱਡਾ ਤੇਰਾ ਦਰਬਾਰ, ਸੱਚਾ ਤੁੱਤ ਤਖਤ ਸਿਰ ਸ਼ਾਹ ਪਾਤਸ਼ਾਹ ਨਿਹਚਲ ਚੌਰ ਛੱਤ, ਇਹ ਕਿਹੜਾ ਧਰਮ ਆ, ਇਹ ਤੇ ਸਿੱਧੀ ਸਿੱਧੀ ਰਾਜਨੀਤੀ ਆ। ਫਿਰ ਅਸੀਂ ਕਿੱਦਾਂ ਕਹਿ ਦਈਏ ਵੀ ਗੁਰਦੁਆਰੇ 'ਚ ਰਾਜਨੀਤੀ ਨਾ ਲੈ ਕੇ ਆਇਓ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਤੇਗਾਂ ਤਾਈਓ ਸਾਨੂੰ ਦਿੱਤੀਆਂ ਸੀ ਵੀ ਧਰਮ ਤੇ ਸਿਆਸਤ ਦੋਵੇਂ ਚੀਜ਼ਾਂ ਬਰਾਬਰ ਦੀਆਂ ਰੱਖਣੀਆਂ, ਅਸੀਂ ਰਾਜਨੀਤੀ ਉਹਨਾਂ ਨਿਕੰਮੇ ਹੱਥਾਂ 'ਚ ਦੇ ਦਿੱਤੀ ਜਿਹਨਾਂ ਨੇ ਸਾਡੀ ਜੜੀ ਤੇਲ ਦੇਣਾ ਸੀ। ਅੰਗਰੇਜ਼ਾਂ ਨੂੰ ਸਭ ਤੋਂ ਪਹਿਲਾਂ ਸਮਝ ਲੱਗੀ ਵੀ ਜੇ ਸਿੱਖ ਕੌਮ ਦਾ ਨੁਕਸਾਨ ਕਰਨਾ ਹੈ ਗੁਰਦੁਆਰਿਆਂ ਦਾ ਪ੍ਰਬੰਧ ਨਿਕੰਮੇ ਹੱਥਾਂ 'ਚ ਦਿਓ। ਉਹਨਾਂ ਨੇ ਗੁਰਦੁਆਰਿਆਂ 'ਚ ਬਿਠਾਏ ਮਹੰਤ, ਉਹ ਮਹੰਤ ਜਿਹੜੇ ਸ਼ਰਾਬਾਂ ਰੱਜ ਕੇ ਪੀਂਦੇ ਸੀ, ਪਰਕਰਮਾਂ ਦੇ ਵਿੱਚ ਗਾਉਣ ਵਾਲੀਆਂ ਨਚਾਉਂਦੇ ਸੀ ਤੇ ਪਰਵਾਹ ਕਿਸੇ ਦੀ ਨਹੀਂ ਸੀ ਕਰਦੇ। ਗੁਰਦੁਆਰੇ ਗੁਰੂ ਕੇ ਬਾਗ ਦਾ ਮਹੰਤ ਆ, ਉਹਦਾ ਨਾਮ ਆ ਸੁੰਦਰ ਦਾਸ। ਸੁੰਦਰ ਦਾਸ ਪਰਕਰਮਾਂ ਵਿੱਚ ਸ਼ਰਾਬ ਦੀ ਭੱਠੀ ਵੀ ਲਾਉਂਦਾ, ਗਾਉਣ ਵਾਲੀ ਵੀ ਪਰਕਰਮਾਂ ਦੇ ਵਿੱਚ ਨਚਾ ਲੈਂਦਾ। ਜਿੱਦਣ ਸਿੰਘਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸੁੰਦਰ ਦਾਸ ਨੇ ਅੰਮ੍ਰਿਤਸਰ ਤੋਂ ਇੱਕ ਸਪੈਸ਼ਲ ਅੰਗਰੇਜ਼ ਅਫਸਰ ਸੱਦਿਆ, ਉਹਦਾ ਨਾਂ ਸੀ ਮਿਸਟਰ ਬੀਟੀ। ਕਹਾਣੀ ਜੁੜ ਜਾਣੀ ਉਹ ਚੱਠੇ ਸੇਖਵਾਂ ਪਿੰਡ ਦੇ ਨਾਲ, ਜਿੱਥੇ ਬਾਬਾ ਉਜਾਗਰ ਸਿੰਘ ਅਖੰਡ ਪਾਠ ਕਰਕੇ ਆਇਆ ਵਾ। ਬੀਟੀ ਦੇ ਕਿਉਂ ਮਗਰ ਪਿਆ ਬਾਬਾ ਉਜਾਗਰ ਸਿੰਘ, ਹੁਣ ਤੁਹਾਨੂੰ ਸਮਝ ਲੱਗ ਜਾਊਗਾ। ਜਦੋਂ ਸੁੰਦਰ ਦਾਸ ਦੇ ਖਿਲਾਫ ਸਿੰਘਾਂ ਨੇ ਮੋਰਚਾ ਲਾਇਆ, ਉਦੋਂ ਬੀਟੀ ਅੰਮ੍ਰਿਤਸਰ ਦਾ ਪੁਲਿਸ ਕੈਪਟਨ ਹੁੰਦਾ ਸੀ। ਉਹਨੇ ਸੰਮਾਂ ਵਾਲੀਆਂ ਡਾਂਗਾਂ ਦੇ ਨਾਲ ਸਿੱਖ ਕੁੱਟੇ, ਦਾੜੀਆਂ ਤੋਂ ਫੜ ਕੇ, ਕੇਸਾਂ ਤੋਂ ਫੜ ਕੇ, ਚਿੱਕੜ ਤੇ ਗਾਰੇ ਦੇ ਵਿੱਚ ਸਰਦਾਰਾਂ ਨੂੰ ਰੋਲਿਆ ਤੇ ਉੱਤੋਂ ਦੀ ਘੋੜੇ ਭਜਾ ਦਿੱਤੇ। ਸਮਾਂ ਬੀਤਿਆ, ਬੀਟੀ ਦੀ ਹੋ ਗਈ ਰਿਟਾਇਰਮੈਂਟ। ਜਦੋਂ ਬੀਟੀ ਰਿਟਾਇਰ ਹੋ ਗਿਆ ਤੇ ਬੀਟੀ ਦੀ ਡਿਊਟੀ ਲੱਗੀ ਅੰਬਾਲੇ, ਅੰਬਾਲੇ ਉਹ ਜੱਜ ਬਣ ਕੇ ਆਇਆ। ਜਦੋਂ ਜੱਜ ਬਣ ਗਿਆ, ਉਹਦੀ ਅਦਾਲਤ ਵਿੱਚ ਇੱਕ ਕੇਸ ਆਇਆ ਕਿ ਉਸ ਇਲਾਕੇ ਦੀ ਇੱਕ ਬਦਨਾਮ ਤੇ ਖੂਬਸੂਰਤ ਔਰਤ ਨੇ ਆਪਣਾ ਪਤੀ ਜ਼ਹਿਰ ਦੇ ਕੇ ਮਾਰ ਦਿੱਤਾ ਹੈ। ਉਸ ਔਰਤ ਦਾ ਨਾਂ ਸੀ ਹਰਨਾਮੀ। ਤਵੱਜੋ ਦਿਓ, ਚੱਠੇ ਸੇਖਵਾਂ ਪਿੰਡ ਦਾ ਨਾਤਾ ਕਿਵੇਂ ਜੁੜਨਾ ਬੀਟੀ ਦਾ ਹੁੰਦਾ। ਜਦੋਂ ਅਦਾਲਤ ਵਿੱਚ ਹਰਨਾਮੀ ਪੇਸ਼ ਹੋਈ ਨਾ, ਹਰਨਾਮੀ ਨੇ ਆਪਣਾ ਘਰ ਵਾਲਾ ਜ਼ਹਿਰ ਦੇ ਕੇ ਮਾਰਿਆ ਸੀ ਤੇ ਜੱਜ ਸੀ ਬੀਟੀ। ਜਦੋਂ ਬੀਟੀ ਨੇ ਹਰਨਾਮੀ ਨੂੰ ਆਵਾਜ਼ ਮਾਰੀ, ਹਰਨਾਮੀ ਨੇ ਮੋਟੀਆਂ ਮੋਟੀਆਂ ਅੱਖਾਂ ਚੁੱਕ ਕੇ ਜਦੋਂ ਪਹਿਲੀ ਵਾਰੀ ਬੀਟੀ ਵੱਲ ਵੇਖਿਆ ਨਾ, ਬੀਟੀ ਹਰਨਾਮੀ ਦਾ ਹੋ ਕੇ ਰਹਿ ਗਿਆ।
ਉਹਨੇ ਪਹਿਲੀ ਪੇਸ਼ੀ ਦੇ ਵਿੱਚ ਹਰਨਾਮੀ ਬਾਇਜ਼ਤ ਬਰੀ ਕਰ ਦਿੱਤੀ। ਜਦੋਂ ਬਰੀ ਕਰ ਦਿੱਤੀ ਨਾ, ਹਰਨਾਮੀ ਜਾ ਕੇ ਤੇ ਬੀਟੀ ਨੂੰ ਕਹਿੰਦੀ, ਅਫਸਰੋ ਤੁਸੀਂ ਮੈਨੂੰ ਕੀਤਾ ਬਾਇਜ਼ਤ ਬਰੀ, ਉਹਦਾ ਮਿਲੂ ਇਨਾਮ। ਕੋਠੀ ਮੇਰੇ ਕੋਲ ਹੈਗੀ ਆ, ਜਾਇਦਾਦ ਮੇਰੇ ਕੋਲ ਹੈਗੀ ਆ, ਪੈਸਾ ਧੇਲਾ ਮੇਰੇ ਕੋਲ ਬਹੁਤ ਆ, ਘਰ ਵਾਲਾ ਮੈਂ ਜ਼ਹਿਰ ਦੇ ਕੇ ਮਾਰ ਦਿੱਤਾ, ਰੱਬ ਨੇ ਹੁਸਨ ਮੈਨੂੰ ਰਜਵਾ ਦਿੱਤਾ ਹੈ, ਤੁਸੀਂ ਬਣੋ ਮੇਰੇ ਸਰਦਾਰ ਤੇ ਮੈਂ ਤੁਹਾਡੀ ਸਰਦਾਰਨੀ ਬਣ ਕੇ ਤੁਹਾਡੇ ਘਰ ਬਹਿਨੀ ਆ, ਆਓ ਚੱਠੇ ਸੇਖਵਾਂ ਪਿੰਡ ਚ ਰਹੋ। ਉਹ ਬੀਟੀ ਹੁਣ ਚੱਠੇ ਸੇਖਵਾਂ ਪਿੰਡ ਚ ਹਰਨਾਮੀ ਦੇ ਨਾਲ ਰਹਿੰਦਾ ਸੀ, ਜਿਹਨੇ ਗੁਰੂ ਕੇ ਬਾਗ ਚ ਜ਼ੁਲਮ ਤੇ ਅਤਿਆਚਾਰ ਕੀਤੇ। ਉਸ ਚੱਠੇ ਸੇਖਵਾਂ ਪਿੰਡ ਵਿੱਚ ਬਾਬਾ ਉਜਾਗਰ ਸਿੰਘ ਅੱਜ ਖੰਡ ਪਾਠ ਕਰਕੇ ਆ, ਜਿੱਥੇ ਬੀਟੀ ਕਹਿੰਦਾ ਮੈਨੂੰ ਅੰਮ੍ਰਿਤ ਚਕਾਓ। ਬੱਬਰਾਂ ਨੇ ਆਵਾਜ਼ ਮਾਰ ਕੇ ਆਖਿਆ, ਬਾਬਾ ਜੀ ਏਡਾ ਪਾਪੀ ਤੇ ਦਰਿੰਦਾ ਬੰਦਾ ਅਜੇ ਵੀ ਜਿਉਂਦਾ? ਬਾਬਾ ਜੀ ਨੇ ਆਖਿਆ, ਹਾਂ ਬੱਬਰੋ ਬੰਦਾ ਜਿਉਂਦਾ। ਕੌਮ ਦੇ ਸਿਰ ਤੇ ਲੱਥਾ ਹੋਇਆ ਇਹ ਭਾਰ ਜਿਹੜਾ ਹੈ ਨਾ, ਇਹ ਲਾ ਦਿਓ, ਲੱਥੀ ਹੋਈ ਪੱਗ ਦੁਬਾਰਾ ਸਿਰ ਤੇ ਰੱਖ ਦਿਓ, ਲੋਕ ਤੁਹਾਡੀ ਜੈ ਜੈਕਾਰ ਕਰਨਗੇ। ਜੇ ਗੁਰਦੁਆਰੇ ਗੁਰੂ ਕੇ ਬਾਗ ਦਾ ਬਦਲਾ ਮਿਸਟਰ ਬੀਟੀ ਨੂੰ ਮਾਰ ਕੇ ਲੈ ਦਿੰਦੇ ਹੋ, ਤੇ ਬੱਬਰਾਂ ਨੇ ਆਵਾਜ਼ ਮਾਰ ਕੇ ਆਖਿਆ, ਬਾਬਾ ਜੀ ਫਿਰ ਤੁਸੀਂ ਕਿਉਂ ਨੀ ਕੁਝ ਕੀਤਾ, ਤੁਸੀਂ ਵੀ ਤੇ ਉੱਥੇ ਹੈਗੇ ਸੀ ਨਾ? ਤੇ ਬਾਬਾ ਉਜਾਗਰ ਸਿੰਘ ਨੇ ਆਖਿਆ, ਜੀ ਤੇ ਬੜਾ ਕੀਤਾ ਹੈ ਬੀਟੀ ਦਾ, ਮੈਂ ਗਲ ਘੁੱਟ ਕੇ ਮਾਰ ਦਿਆ, ਪਰ 6.5 ਫੁੱਟ ਬੰਦਾ, ਹੱਡੀਆਂ ਮੇਰੀਆਂ ਬੁੱਢੀਆਂ, ਮੈਂ ਲੜਨ ਜੋਗਾ ਨਹੀਂ ਸੀ ਹੈਗਾ। ਬੱਬਰੋ ਕੰਮ ਤੁਹਾਡੇ ਗੋਚਰਾ ਵਾ, ਜੋ ਮਰਜ਼ੀ ਕਰੀ ਜਾਓ, ਆਹ ਜਿਹੜਾ ਬੋਝ ਆ ਸਿਰ ਦੇ ਉੱਤੋਂ ਲਾ ਦਿਓ। ਜਥੇਦਾਰ ਕੁੰਡਾ ਸਿੰਘ ਨੇ ਦੁੱਧ ਵਾਲਾ ਬਾਟਾ ਸਾਹਮਣੇ ਰੱਖ ਕੇ ਆਖਿਆ, ਬਾਬਾ ਜੀ ਆ ਦੁੱਧ ਫਿਰ ਹੁਣ ਉਦਣ ਹੀ ਛਕਾਂਗੇ ਜਿੱਦਣ ਬੀਟੀ ਦਾ ਕੀਰਤਨ ਸੋਲਾ ਪੜ ਕੇ ਆਵਾਂਗੇ, ਉਹਨਾਂ ਚਿਰ ਦੁੱਧ ਵੀ ਨਹੀਂ ਛਕਾਂਗੇ। ਅਜੇ ਗੱਲਾਂ ਹੁੰਦੀਆਂ ਨੇ। ਜਦ ਮਗਰਲੇ ਬੰਨੇ ਇੱਕ 16 ਸਾਲਾਂ ਦਾ ਮੁੰਡਾ ਉੱਠਿਆ, ਇਹ ਨਵਾਂ ਨਵਾਂ ਬੱਬਰ ਬਣਿਆ ਸੀ, ਇਹਦਾ ਨਾਂ ਸੀ ਕਾਕਾ ਸਿੰਘ। ਇਹਨੇ ਮਗਰੋਂ ਆਵਾਜ਼ ਮਾਰੀ, ਕਹਿੰਦਾ ਬਾਬਾ ਜੀ ਮੈਂ ਵੀ ਕੁਝ ਬੋਲਾਂ। ਬਾਬਾ ਜੀ ਕਹਿੰਦੇ ਤੂੰ ਵੀ ਬੋਲ। ਕਾਕਾ ਸਿੰਘ ਕਹਿਣ ਲੱਗਾ, ਬਾਬਾ ਜੀ ਜਿਹੜੇ ਚੱਠੇ ਸੇਖਵਾਂ ਪਿੰਡ 'ਚ ਤੁਸੀਂ ਖੰਡ ਪਾਠ ਕਰਕੇ ਆਏ ਜੇ ਨਾ, ਉਹ ਚੱਠਾ ਸੇਖਵਾਂ ਪਿੰਡ ਮੇਰਾ ਵਾ, ਤੇ ਜਿਹੜੀ ਹਰਨਾਮੀ ਬੀਟੀ ਦੇ ਘਰ ਬੈਠੀ ਆ ਰਿਸ਼ਤੇ ਵਿੱਚ, ਉਹ ਹਰਨਾਮੀ ਮੇਰੀ ਸਕੀ ਭਰਜਾਈ ਲੱਗਦੀ ਆ, ਤੇ ਜਿਹੜਾ ਬੰਦਾ ਹਰਨਾਮੀ ਨੇ ਜ਼ਹਿਰ ਦੇ ਕੇ ਮਾਰਿਆ ਹੈ ਉਹ ਮੇਰਾ ਸਕਾ ਭਾਈ ਲੱਗਦਾ ਹੈ। ਬਾਬਾ ਜੀ ਬਦਲਾ 100 ਵਾਰੀ ਲਓ, 100 ਵਾਰੀ ਲਓ, ਮਾਰ ਦਿਓ ਬੀਟੀ, ਪਰ ਮੈਂ ਹਰਨਾਮੀ ਦੀ ਛਾਤੀ 'ਚ ਗੋਲੀਆਂ ਮਾਰ ਕੇ ਆਪਣੇ ਮਰੇ ਭਰਾ ਦਾ ਬਦਲਾ ਲੈਣਾ ਜੇ। ਬਾਬਾ ਜੀ ਨੇ ਮੁਸਕੁਰਾ ਕੇ ਆਖਿਆ, ਕਾਕਾ ਸਿਆ ਤੇਰੀ ਵੀ ਰੀਝ ਪਗਾ ਦਿਆਂਗੇ। ਕਾਕਾ ਸਿੰਘ ਨੇ ਆਪਣੀਆਂ ਮੌਰਾਂ ਅੱਗੇ ਕਰਕੇ ਆਖਿਆ, ਆਹ ਵੇਖੋ ਅਜੇ ਤਾਜ਼ੇ ਬੂਟਾਂ ਦੇ ਨਿਸ਼ਾਨ ਨੇ, ਹਰਨਾਮੀ ਨੇ ਬੀਟੀ ਦੇ ਕੋਲੋਂ ਮੈਨੂੰ ਕੋਲ ਖਲੋ ਕੇ ਕਟਾਇਆ ਸੀ, ਤੇ ਮੈਂ ਵਾਅਦਾ ਕਰਕੇ ਆਇਆ ਸਾਂ ਤੁਹਾਨੂੰ ਜ਼ਰੂਰ ਮਾਰੂੰਗਾ। ਅਜੇ ਗੱਲਬਾਤ ਨਿਬੜੀ ਜਾਂ ਕੁੰਡਾ ਸਿੰਘ ਕਹਿੰਦਾ, ਬਾਬਾ ਜੀ ਅੰਗਰੇਜ਼ ਅਫਸਰ ਮਿਸਟਰ ਬੀਟੀ ਮਾਰਨਾ ਪੁਲਿਸ ਦਾ ਕਪਤਾਨ, ਕੋਈ ਗਾਜਰ ਮੂਲੀ ਥੋੜਾ ਪੁੱਟਣੀ, ਸਾਨੂੰ ਕੋਈ ਪਲੈਨਿੰਗ ਕਰਨੀ ਪਵੇਗੀ, ਸਾਨੂੰ ਚੀਜ਼ਾਂ 5 ਚਾਹੀਦੀਆਂ ਨੇ, ਉਹ 5 ਚੀਜ਼ਾਂ ਸਾਨੂੰ ਲਿਆ ਦਿਓ। ਜਿੱਦਣ ਲਿਆ ਦਿਓਗੇ ਬੀਟੀ ਦਾ ਭੋਗ ਅਗਲੇ ਦਿਨ ਪਿਆ ਸਮਝੋ। ਬਾਬਾ ਜੀ ਕਹਿੰਦੇ ਕਿਹੜੀਆਂ ਕਿਹੜੀਆਂ? ਹੁਣ ਕੁੰਡਾ ਸਿੰਘ 5 ਚੀਜ਼ਾਂ ਕਿਹੜੀਆਂ ਮੰਗਦਾ? ਉਹ ਕਹਿੰਦਾ, ਬਾਬਾ ਜੀ 1 ਵਰਦੀ ਥਾਣੇਦਾਰ ਦੀ ਸਮੇਤ ਬੈਲਟ ਤੇ ਫੀਤੀਆਂ। ਆਪਾਂ ਸਰਕਾਰ ਕਹਿੰਦੇ ਆ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਫਲਾਣੇ ਦੇ ਮੋਢੇ ਤੇ ਫੀਤੀਆਂ ਲੱਗ ਗਈਆਂ ਵਾ। ਉਹ ਕਹਿੰਦਾ ਬਾਬਾ ਜੀ 1 ਵਰਦੀ ਥਾਣੇਦਾਰ ਦੀ ਸਮੇਤ ਬੈਲਟ ਤੇ ਫੀਤੀਆਂ, 2 ਵਰਦੀਆਂ ਹੌਲਦਾਰਾਂ ਦੀਆਂ, 1 ਵਰਦੀ ਸਿਪਾਹੀ ਦੀ, ਤੇ ਬਾਬਾ ਜੀ 1 ਚਾਹੀਦੀ ਆ ਹੱਥ ਘੜੀ। ਬੀਟੀ ਦੇ ਨੇੜੇ ਤੇੜੇ ਪਹੁੰਚਣ ਵਾਸਤੇ ਪ੍ਰੋਗਰਾਮ ਤਗੜਾ ਬਣਾਉਣਾ ਪੈਣਾ। ਬਾਬਾ ਜੀ ਆ 5 ਚੀਜ਼ਾਂ ਜਦੋਂ ਲਿਆ ਦੋਗੇ ਨਾ ਬੀਟੀ ਮਰਿਆ ਸਮਝੋ। ਤੇ ਬਾਬਾ ਜੀ ਨੇ ਹੱਸ ਕੇ ਕਿਹਾ, ਕੁੰਡਾ ਸਿਆ ਕੱਲ ਸ਼ਾਮਾਂ ਨੂੰ ਰਹਿ ਰਾਸ ਤੋਂ ਬਾਅਦ ਇੱਥੇ ਆ ਕੇ ਮਿਲੀਏ, 5 ਚੀਜ਼ਾਂ ਤੈਨੂੰ ਮੈਂ ਲਿਆ ਕੇ ਦਊਂਗਾ। ਬੱਬਰ ਚਲੇ ਗਏ। ਅਗਲੀ ਸਵੇਰ ਹੋਈ, ਬਾਬਾ ਉਜਾਗਰ ਸਿੰਘ ਨੇ ਆਪਣਾ ਖਾਸਮ ਖਾਸ ਬੰਦਾ ਸੱਦਿਆ, ਇਹਦਾ ਨਾਮ ਆ ਬਾਬਾ ਪੂਰਨ ਸਿੰਘ, ਭਰੋਸੇਯੋਗ ਬੰਦਾ ਸੀ। ਉਹਨੂੰ ਰੁਪਈਆ ਦਿੱਤਾ 500, ਤੇ 500 ਰੁਪਈਆ ਦੇ ਕੇ ਬਾਬਾ ਉਜਾਗਰ ਸਿੰਘ ਨੇ ਆਖਿਆ, ਪੂਰਨ ਸਿੰਘ ਪਟਿਆਲੇ ਜਾ, ਫਲਾਣਾ ਫਲਾਣਾ ਬਾਜ਼ਾਰ ਹੀ, ਫਲਾਣੀ ਫਲਾਣੀ ਕਬਾੜੀਏ ਦੀ ਦੁਕਾਨ ਹੀ, ਉੱਥੋਂ ਲੋਕਾਂ ਦਾ ਪੁਰਾਣਾ ਲੱਥਾ ਪੱਥਾ ਸਮਾਨ ਮਿਲ ਜਾਂਦਾ ਹੀ, ਆਹ 5 ਚੀਜ਼ਾਂ ਫਲਾਣੀ ਦੁਕਾਨ ਤੋਂ ਫਲਾਣੇ ਬਾਣੀਏ ਦੇ ਕੋਲੋਂ ਤੈਨੂੰ ਮਿਲ ਜਾਣਗੀਆਂ, ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਵਾਪਸ ਆਉਣਾ ਹੈ।
ਹੁਣ ਬਾਬਾ ਪੂਰਨ ਸਿੰਘ ਨੇ ਚਿੱਟੀ ਪਥੂਈ ਗਲ ਪਾਈ, ਤੇੜ ਚਿੱਟਾ ਕਸ਼ਹਿਰਾ, ਮੋਢੇ ਤੇ ਚਿੱਟਾ ਸਾਫਾ, ਸਿਰ ਤੇ ਚਿੱਟਾ ਪਰਨਾ, ਘੋੜੀ ਤੇ ਹੋਇਆ ਸਵਾਰ, ਰੁਪਈਆ ਲੈ ਕੇ 500। ਬਾਬਾ ਪੂਰਨ ਸਿੰਘ ਆ ਗਿਆ ਪਟਿਆਲੇ, ਲੱਭਦਾ ਲੱਭਦਾ ਉਸ ਬਾਜ਼ਾਰ ਵਿੱਚ ਪਹੁੰਚਿਆ ਤੇ ਬਾਜ਼ਾਰ ਵਿੱਚ ਆ ਕੇ ਉਹਨੇ ਉਹ ਕਬਾੜੀਏ ਦੀ ਦੁਕਾਨ ਲੱਭੀ, ਜਿਹੜੀ ਦੁਕਾਨ ਉਹਨਾਂ ਦਿਨਾਂ 'ਚ ਅੰਮ੍ਰਿਤਸਰ ਦੇ ਪੰਜਾਬ ਦੇ ਸਭ ਤੋਂ ਵੱਡੇ ਕਬਾੜੀਆਂ ਦੇ ਵਿੱਚੋਂ ਗਿਣੀ ਜਾਂਦੀ ਸੀ, ਕੋਈ ਮੇਚ ਬੰਨਾ ਹੀ ਨਹੀਂ ਸੀ। ਹੁਣ ਬਾਬੇ ਪੂਰਨ ਸਿੰਘ ਨੇ ਕਬਾੜੀਏ ਦੀ ਦੁਕਾਨ ਦੇ ਸਾਹਮਣੇ ਖਲੋ ਕੇ ਆਵਾਜ਼ ਮਾਰੀ, ਉਹ ਕਹਿੰਦਾ ਭਾਈ ਸਿੱਖੋ ਹੈ ਕੋਈ ਦੁਕਾਨ ਅੰਦਰ, ਜਰਾ ਮੇਰੀ ਗੱਲ ਤੇ ਸੁਣਿਓ। ਬਾਹਰ ਆ ਕੇ ਬਾਣੀਆਂ ਮਗਰਲੇ ਬੰਨੇ ਕੰਮ ਕਰਦਾ ਸੀ, ਬਾਣੀਆਂ ਨੇ ਆਪਣੇ ਮੱਥੇ ਤੇ ਹੱਥ ਰੱਖ ਕੇ ਵੇਖਿਆ ਤੇ ਇੱਕ ਚਿੱਟ ਕੱਪੜੀਆ ਬਾਬਾ ਖਲੋਤਾ ਤੇ ਬਾਬੇ ਤੋਂ ਹਿਸਾਬ ਜਿਹਾ ਲਾ ਕੇ ਉਹਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਮੇਰਾ ਹੀ ਟਾਈਮ ਖਰਾਬ। ਗੁਰਦੁਆਰੇ ਦਾ ਭਾਈ ਆ ਗਏ ਚਿੱਟੇ ਕੱਪੜੇ ਪਾ ਗਏ, ਇਹਨੇ ਗੁਰਦੁਆਰੇ ਦਾ ਸਮਾਨ ਮੰਗਣਾ, ਜਾਂ ਮੰਗੂ ਦੇਗ ਬਾਰ, ਜਾਂ ਮੰਗੂ ਲੋਹਾਂ, ਜਾਂ ਮੰਗੂ ਪਤੀਲੇ, ਜਾਂ ਮੰਗੂ ਕੜਛੀਆਂ, ਜਾਂ ਮੰਗੂ ਖੁਰਪੇ, ਜਾਂ ਮੰਗੂ ਬਾਲਟੀਆਂ। ਬਾਣੀਆਂ ਕਾਲੀ ਕਾਲੀ ਤੁਰੇ ਆਵੇ, ਕਹਿੰਦਾ ਬਾਬਾ ਜੇ ਥੋੜਾ ਹਟ ਕੇ ਆ ਜਾਵੇ। ਤੇ ਬਾਬੇ ਨੇ ਆਵਾਜ਼ ਮਾਰ ਕੇ ਆਖਿਆ ਬਾਣੀਆਂ ਜੀ, ਮੌਤ ਦੇ ਗਾਹਕ ਦਾ ਭਰੋਸਾ ਨਹੀਂ ਕਰਨਾ ਚਾਹੀਦਾ, ਤੇ ਜਿਹਨੇ ਖੋਲੀ ਦੁਕਾਨ ਹੋਵੇ ਉਹ ਆਏ ਗਾਹਕ ਨੂੰ ਕਦੀ ਨੀ ਮੋੜਿਆ ਕਰਦਾ, ਛੇਤੀ ਨੇੜੇ ਆ। ਤੇ ਬਾਣੀਆਂ ਨੇੜੇ ਆ ਕੇ ਕਹਿੰਦਾ ਬਾਬਾ ਤੁਹਾਡਾ ਕੰਮ ਬੜਾ ਲੰਮਾ ਚੌੜਾ ਹੁੰਦਾ, ਵੀ ਆਹ ਪਤੀਲਾ ਨੀ ਹੈਗਾ, ਆਹ ਲੋਹ ਨੀ ਹੈਗੀ, ਹੁਣ ਗੁਰਦੁਆਰੇ ਦੇ ਭਾਈ ਨੂੰ ਤੇ ਇਹੋ ਸਮਾਨ ਚਾਹੀਦਾ ਨਾ। ਤੇ ਬਾਣੀਆਂ ਨੇ ਜੱਜ ਕਿੱਥੋਂ ਕੀਤਾ ਬਾਬੇ ਦੇ ਚਿੱਟੇ ਕੱਪੜਿਆਂ ਤੇ? ਸਿਆਣੇ ਤੇ ਸੂਝਵਾਨ ਬੈਠੇ ਜੇ, ਬੰਦੇ ਨੇ ਸਾਰੀ ਉਮਰ ਜਿਹੜਾ ਕੰਮ ਕੀਤਾ ਹੋਵੇ ਨਾ, ਸਾਰੀ ਉਮਰ ਬੰਦੇ ਦਾ ਚਿਹਰਾ ਮੋਹਰਾ ਵੀ ਕੁਦਰਤੀ ਓਦਾਂ ਦਾ ਹੀ ਹੋ ਜਾਂਦਾ, ਬੰਦੇ ਦੀ ਬਹਿਣੀ ਖਲੋਣੀ ਵੀ ਓਦਾਂ ਦੀ ਹੋ ਜਾਂਦੀ। ਤੁਹਾਡੇ 'ਚੋਂ ਕਿਸੇ ਬੰਦੇ ਨੇ ਸਰਵਿਸ ਕੀਤੀ ਹੋਵੇ ਸਾਰੀ ਉਮਰ, ਰਿਟਾਇਰ ਹੋ ਜਾਵੇ, ਲੋਕਾਂ 'ਚ ਬੈਠਾ ਹੋਵੇ, ਚਿੱਟੀ ਦਾੜੀ ਹੋ ਜਾਵੇ, ਪਛਾਣਨ ਵਾਲੇ ਦੂਰੋਂ ਪਛਾਣ ਕੇ ਕਹਿੰਦੇ ਸਰਵਿਸਮੈਨ ਲੱਗਦਾ ਭਾਊ, ਕਿਉਂਕਿ ਬੰਦੇ ਦਾ ਚਿਹਰਾ ਮੋਹਰਾ ਹੀ ਓਦਾਂ ਦਾ ਹੋ ਜਾਂਦਾ। ਜਿਹਨੇ ਸਾਰੀ ਉਮਰ ਵਾਹੀ ਜੋਤੀ ਕੀਤੀ ਹੋਵੇ, ਚਿੱਟਾ ਕੁੜਤਾ ਪਾ ਛੱਡਿਆ ਹੋਵੇ, ਪੈਲੀਆਂ 'ਚੋਂ ਲਿੱਦਣ ਕੱਢ ਛੱਡਿਆ ਹੋਵੇ, ਟਰੈਕਟਰ ਚਲਾ ਛੱਡਿਆ ਹੋਵੇ, ਤਾਂ ਉਹਨੂੰ ਭਾਵੇਂ 50 ਲੱਖ ਦਾ ਪੈਂਟ ਕੋਟ ਪਾ ਕੇ ਲੋਕਾਂ 'ਚ ਪਾ ਦਿਓ, ਪਛਾਣ ਵਾਲਾ ਕਹਿਣਾ ਇਹ ਤਾਂ ਕਿਸਾਨ ਜਿਹਾ ਜਾਪਦਾ ਬੰਦਾ, ਬਹਿਣੀ ਖਲੋਣੀ ਓਦਾਂ ਦੀ ਹੋ ਜਾਂਦੀ ਬੰਦੇ ਦੀ। ਹੁਣ ਅਸੀਂ ਜਿੰਨੇ ਮਰਜ਼ੀ ਪੈਂਟ ਕਮੀਜ਼ਾਂ ਪਾ ਕੇ ਤੁਰ ਪਈਏ, ਸਾਡਾ ਲਾਣਾ ਜਿੱਥੇ ਮਰਜ਼ੀ ਤੁਰਿਆ ਜਾਵੇ, ਲੋਕਾਂ ਸਾਨੂੰ ਬਾਬਾ ਜੀ ਸਤਿ ਸ਼੍ਰੀ ਅਕਾਲ ਕਹਿ ਹੀ ਦੇਣੀ ਹੁੰਦੀ, ਕਿਉਂਕਿ ਸਾਡਾ ਚਿਹਰਾ ਮੋਹਰਾ ਹੀ ਕੁਦਰਤੀ ਓਦਾਂ ਦਾ ਬਣ ਚੁੱਕਾ ਹੁੰਦਾ। ਬੰਦਾ ਜਿਹੜੇ ਕੰਮ 'ਚ ਵਿਚਰਿਆ ਹੋਵੇ ਉਹ ਕੰਮ ਕਦੀ ਬੰਦੇ ਦਾ ਲੁਕਦਾ ਨਹੀਂ ਹੁੰਦਾ, ਇੱਥੇ ਆ ਕੇ ਦੇਖਦਾ ਬੰਦੇ ਦਾ ਕੰਮ। ਹੁਣ ਗੁਰਦੁਆਰੇ ਦਾ ਭਾਈ ਸਮਝ ਕੇ ਬਾਣੀਆਂ ਨੇ ਅਗਲੀ ਗੱਲ ਕਰਕੇ ਆਖਿਆ ਬਾਬਾ ਤੁਹਾਡਾ ਕੰਮ ਬੜਾ ਲੰਮਾ ਚੌੜਾ ਹੁੰਦਾ ਵਾ, ਪਤੀਲਾ ਨਹੀਂ ਪਸੰਦ ਆਇਆ, ਦੇਗ ਬਾਰ ਨਹੀਂ ਪਸੰਦ ਆਇਆ, ਆਹ ਨਹੀਂ ਪਸੰਦ ਆਇਆ, ਉਹ ਨਹੀਂ ਪਸੰਦ ਆਇਆ, ਮੇਰੇ ਕੋਲ ਸਮਾਂ ਇੰਨਾ ਹੈ ਨਹੀਂ, ਛੇਤੀ ਛੇਤੀ ਲਿਖਾ, ਚਾਹੀਦਾ ਕੀ ਆ, ਕਿੰਨੀਆਂ ਬਾਲਟੀਆਂ, ਕਿੰਨੀਆਂ ਲੋਹਾਂ, ਕਿੰਨੀਆਂ ਦੇਗਾਂ, ਕਿੰਨੇ ਪਤੀਲੇ। ਤੇ ਬਾਬਾ ਪੂਰਨ ਸਿੰਘ ਹੱਸ ਕੇ ਕਹਿੰਦਾ ਓ ਸੱਜਣਾ, ਨਾ ਚਾਹੀਦੀਆਂ ਦੇਗਾਂ, ਨਾ ਚਾਹੀਦੀਆਂ ਲੋਹਾਂ, ਨਾ ਚਾਹੀਦੇ ਦੇਗ ਬਾਰ, ਨਾ ਚਾਹੀਦੇ ਪਤੀਲੇ, ਨਾ ਚਾਹੀਦੇ ਖੁਰਪੇ, ਨਾ ਚਾਹੀਦੀਆਂ ਕੜਛੀਆਂ। ਉਹ ਕਹਿੰਦਾ ਫਿਰ ਇੱਥੇ ਕੀ ਲੈਣ ਆਇਆ? ਤੇ ਬਾਬਾ ਪੂਰਨ ਸਿੰਘ ਕਹਿੰਦਾ ਇੱਕ ਵਰਦੀ ਥਾਣੇਦਾਰ ਦੀ। ਆਖਿਆ ਖਰੀਦ ਕੇ ਲਿਆਉਣੀਆਂ ਪੁਲਿਸ ਦੀਆਂ
ਲਈਆਂ ਪੰਜ ਵਰਦੀਆਂ ਥਾਣੇਦਾਰ ਦੀ ਤਾਰ ਦੀ ਖਰੀਦੀ ਇੱਕ ਭਾਈ ਦੋ ਲਈ ਹੌਲਦਾਰਾਂ ਲਈ ਦੋ ਲੈਣੀਆਂ ਸਿਪਾਹੀਆਂ ਵਾਸਤੇ ਦੇਰ ਨਾ ਲਗਾਵੀ ਝੱਬ ਦੇ ਮੁੜਨਾ ਮੁੜਨਾ ਗੁਰੂ ਜੀ ਦੇ ਖਾਲਸੇ ਨੇ ਛੇਤੀ ਤੁਰਨਾ ਕਬਾੜੀਏ ਦੀ ਦੁਕਾਨ ਦੇ ਅੰਦਰ ਖਲੋਤਾ ਹੋਇਆ ਕਬਾੜੀਆ ਪੁੱਛਦਾ ਬਾਬਾ ਲਿਆ ਸਮਾਨ ਦੱਸ ਕਿਹੜਾ ਕਿਹੜਾ ਚਾਹੀਦਾ ਤੇ ਬਾਬਾ ਪੂਰਨ ਸਿੰਘ ਨੇ ਆਵਾਜ਼ ਮਾਰ ਕੇ ਆਖਿਆ ਇੱਕ ਵਰਦੀ ਥਾਣੇਦਾਰ ਦੀ ਸਮੇਤ ਬੈਲਟ ਤੇ ਫੀਤੀਆਂ ਬਾਣੀਆਂ ਹੱਸ ਪਿਆ ਕਹਿੰਦਾ ਬਾਬਾ ਟਿਚਰ ਕਰਦਾ ਟਿਚਰਾਂ ਕਰਦਾ ਮੈਨੂੰ ਉਹਨੇ ਆਖਿਆ ਮੈਂ ਟਿਚਰ ਕਿਉਂ ਕਰੂੰ ਬਾਣੀਆਂ ਕਹਿੰਦਾ ਪਰਚੀ ਲਿਆ ਹੈਗੀ ਕੋਈ ਕਹਿੰਦਾ ਹੈਗੀ ਆ ਉਹਨੇ ਪਰਚੀ ਕੱਢ ਕੇ ਬਾਣੀਆਂ ਨੂੰ ਦਿੱਤੀ ਤੇ ਬਾਣੀਆਂ ਨੇ ਮੱਥੇ ਤੇ ਹੱਥ ਮਾਰਿਆ ਕਹਿੰਦਾ ਬਾਬਾ ਤੇਰੀ ਪਰਚੀ ਕਿਸੇ ਨਾਲ ਵਟਾਈ ਗਈ ਇੱਥੇ ਗੁਰਦੁਆਰਿਆਂ ਦੇ ਭਾਈ ਬੜੇ ਆਉਂਦੇ ਆ ਦੇਗਾਂ ਪਤੀਲੇ ਲੋਹਾਂ ਮੰਗਦੇ ਆ ਆ ਤੇਰੀ ਪਰਚੀ ਤੇ ਹੋਰ ਹੀ ਕੁਝ ਲਿਖਿਆ ਵਰਦੀ ਥਾਣੇਦਾਰ ਦੀ ਦੋ ਹੌਲਦਾਰਾਂ ਦੀਆਂ ਇੱਕ ਸਿਪਾਹੀ ਦੀ ਉਹ ਇੱਕ ਹੱਥ ਘੜੀ ਵਾਹ ਸਮਾਨ ਤੁਹਾਡੇ ਗੁਰਦੁਆਰੇ ਚ ਚਾਹੀਦਾ ਬਾਬੇ ਪੂਰਨ ਸਿੰਘ ਨੇ ਆਖਿਆ ਮਿੱਤਰਾ ਗੱਲ ਏਦਾਂ ਵੀ ਜਦੋਂ ਦੁਕਾਨ ਚ ਸੌਦਾ ਪੂਰਾ ਹੋਵੇ ਨਾ ਤੇ ਗਾਹਕ ਨਾਲ ਜ਼ਬਾਨ ਕਲਾਮ ਨਹੀਂ ਕਰੀਦੀ ਜੇ ਹੈਗਾ ਤੇ ਦੇ ਦੇਣਾ ਚਾਹੀਦਾ ਬਾਣੀਆਂ ਟਿਚਰੀ ਸੀ ਟਿਚਰ ਕਰਕੇ ਕਹਿੰਦਾ ਬਾਬਾ ਮੈਨੂੰ ਤੇ ਐ ਜਾਪਦਾ ਜਿਵੇਂ ਹੁਣ ਲੋਕਾਂ ਦੇ ਘਰਾਂ ਚ ਅਖੰਡ ਪਾਠ ਪੁਲਿਸ ਦੀ ਵਰਦੀ ਪਾ ਕੇ ਤੁਸੀਂ ਕਰਿਆ ਕਰਨੇ ਬਾਬਾ ਪੂਰਨ ਸਿੰਘ ਕਹਿੰਦਾ ਅਖੰਡ ਪਾਠ ਨਹੀਂ ਕਰਿਆ ਕਰਨੇ ਜਹਾਜੇ ਚਾੜਨਾ ਕਿਸੇ ਨੇ ਸਧਾਈ ਕਰਨੀ ਆ ਕਿਸੇ ਦੀ ਕਹਿੰਦਾ ਪੁਲਿਸ ਦੀ ਵਰਦੀ ਪਾ ਕੇ ਕਹਿੰਦਾ ਬਸ ਏਦਾਂ ਹੀ ਸਮਝ ਲਾ ਆਹ ਜਿਹੜਾ ਸਮਾਨ ਆ ਨਾ ਇਹ ਲੈ ਕੇ ਆ ਤੇ ਬਾਣੀਆਂ ਹੱਸ ਕੇ ਕਹਿੰਦਾ ਬਾਬਾ ਪੜਿਆ ਪੜ੍ਹਾਈ ਕੀਤੀ ਕੋਈ ਪੜ੍ਹਾਈ ਲਿਖਾਈ ਕੀਤੀ ਬਾਬਾ ਪੂਰਨ ਸਿੰਘ ਕਹਿੰਦਾ ਸਕੂਲ ਦੀ ਤੇ ਇੱਕ ਨਹੀਂ ਪੜ੍ਹਿਆ ਪਰ ਤੇਰੇ ਵਰਗੇ 10-15 ਮੈਂ ਦਿਹਾੜੀ 'ਚ ਜ਼ਰੂਰ ਪੜ੍ਹ ਲੈਂਦਾ ਬੰਦੇ ਪੜ੍ਹਨਾ ਵੀ ਇੱਕ ਪੜ੍ਹਾਈ ਆ ਜਿਹੜੀ ਉਮਰ ਵਧਣ ਦੇ ਨਾਲ ਹੀ ਆਉਂਦੀ ਆ ਇਹ ਕਿਸੇ ਸਕੂਲ ਕਾਲਜ 'ਚ ਨਹੀਂ ਪੜ੍ਹਾਈ ਜਾਂਦੀ ਇਹ ਜ਼ਿੰਦਗੀ ਦਾ ਤਜਰਬਾ ਜਿਉਂ ਜਿਉਂ ਵੱਧਦਾ ਫਿਰ ਬੰਦੇ ਵੀ ਪੜ੍ਹ ਲਈਦੇ ਆ ਬੰਦੇ ਦੀ ਖਲੋਣੀ ਬੰਦੇ ਦੀ ਬਹਿਣੀ ਬੰਦੇ ਦੀ ਝਾਕਣੀ ਬੰਦੇ ਦੀ ਗੱਲ ਕਰਨ ਦਾ ਤਰੀਕਾ ਬੰਦੇ ਦੀਆਂ ਅੱਖਾਂ ਵੀ ਕਹਿੰਦੀਆਂ ਬੰਦੇ ਦੀ ਜ਼ੁਬਾਨ ਕੀ ਕਹਿੰਦੀ ਆ ਇਹ ਵੀ ਇੱਕ ਪੜ੍ਹਾਈ ਆ ਜਦੋਂ ਬੰਦੇ ਨੂੰ ਪੜ੍ਹਿਆ ਜਾਂਦਾ ਬਾਬੇ ਪੂਰਨ ਸਿੰਘ ਨੇ ਆਖਿਆ ਮਿੱਤਰਾ ਗੱਲ ਏਦਾਂ ਸਕੂਲ ਦੀ ਤੇ ਭਾਵੇਂ ਮੈਂ ਕੋਈ ਪੜ੍ਹਿਆ ਜਾਂ ਨਾ ਪੜ੍ਹਿਆ ਪਰ ਬੰਦੇ ਮੈਂ ਦਿਹਾੜੀ 'ਚ 15-20 ਪੜ੍ਹ ਲੈਂਦਾ ਆਹ ਜਿਹੜਾ ਸਮਾਨ ਲਿਖਿਆ ਨਾ ਇਹ ਸਮਾਨ ਕੱਢ ਕੇ ਲਿਆ ਮੈਂ ਲੈ ਕੇ ਛੇਤੀ ਜਾਣਾ ਲਓ ਜੀ ਸਮਾਨ ਆ ਗਿਆ ਬਾਣੀਆਂ ਨਾਲੇ ਦੇ ਸਮਾਨ ਝੋਲੇ 'ਚ ਪਾਵੇ ਤੇ ਨਾਲੇ ਵਾਰ ਵਾਰ ਬਾਬੇ ਉਜਾਗਰ ਸਿੰਘ ਨੂੰ ਪੁੱਛੇ ਬਾਬਾ ਦੱਸਦੇ ਹਾਂ ਕਰਨਾ ਕੀ ਆ ਤੂੰ ਤੁਸੀਂ ਕਿਹੜੀ ਰਾਮਲੀਲਾ ਵਾਲੇ ਜੇ ਤੁਸੀਂ ਕਿਹੜੇ ਨਕਲਚੀ ਜੇ ਤੁਸੀਂ ਕਿਹੜੀਆਂ ਲੋਕਾਂ ਦੀਆਂ ਨਕਲਾਂ ਲਾਉਣ ਡਰਾਮੇ ਕਰਦੇ ਜੇ ਉਹ ਆਹ ਸਮਾਨ ਤੇ ਉਹਨਾਂ ਲੋਕਾਂ ਦਾ ਬਾਬਾ ਆਨਾ ਕਾਨਾ ਜਿਹਾ ਕਰੇ ਤੇ ਬਾਣੀਆਂ ਵਾਰ ਵਾਰ ਪੁੱਛੇ ਬਾਬਾ ਦੱਸ ਹਾਂ ਬਾਬਾ ਦੱਸ ਹਾਂ ਤੇ ਬਾਬੇ ਪੂਰਨ ਸਿੰਘ ਨੇ ਆਪੇ ਹੀ ਕਹਿ ਦਿੱਤਾ ਉਹ ਕਹਿੰਦਾ ਮਿੱਤਰਾ ਜਿੰਨਾ ਉਤਾਵਲਾ ਤੂੰ ਗੱਲ ਪੁੱਛਣ ਵਾਸਤੇ ਆ ਨਾ ਮੈਨੂੰ ਐਂ ਲੱਗਦਾ ਵੀ ਗੱਲ ਪੁੱਛ ਕੇ ਤੂੰ ਢਿੱਡ ਆਪਣੇ 'ਚ ਨਹੀਂ ਰੱਖਣੀ ਤੇ ਤੀਜੇ ਬੰਦੇ ਨੂੰ ਉਸੇ ਵੇਲੇ ਪਹੁੰਚਾ ਦੇਣੀ ਹੈ ਮੇਰੀ ਇੱਕ ਗੱਲ ਜ਼ਰੂਰ ਧਿਆਨ ਨਾਲ ਸੁਣਿਓ ਪਚਣ ਵਾਲਿਆਂ ਨੂੰ ਜ਼ਹਿਰ ਵੀ ਪਚ ਜਾਂਦਾ ਪਰ ਗੱਲ ਪਚਾਉਣੀ ਸਭ ਤੋਂ ਔਖੀ ਹੈ ਗੱਲਾਂ ਦੇ ਰਾਜਦਾਰ ਬੰਦੇ ਘੱਟ ਹੋਇਆ ਕਰਦੇ ਆ ਕਈਆਂ ਨੂੰ ਕਾਹਲੀਆਂ ਪੈਂਦੀਆਂ ਹੁੰਦੀਆਂ ਵੀ ਇਹ ਗੱਲ ਕੱਢ ਕੇ ਮੇਰੇ ਢਿੱਡ 'ਚ ਪਾਵੇ ਤੇ ਮੈਂ ਤੀਜੇ ਦੇ ਪਾ ਕੇ ਇਹਦੀ ਜੜੀ ਤੇਲ ਜ਼ਰੂਰ ਦੇ ਦਿਆਂ ਟਾਈਮ ਨਾਲ ਗੱਲ ਕੋਲ ਰੱਖਣੀ ਸਭ ਤੋਂ ਔਖੀ ਹੈ ਤੇ ਗੱਲ ਪਹੁੰਚਾਉਣੀ ਸਭ ਤੋਂ ਵੱਡਾ ਹੁਨਰ ਆ ਇਹ ਹਰ ਬੰਦੇ ਦੇ ਕੋਲ ਹੁਨਰ ਨਹੀਂ ਹੈਗਾ ਤੇ ਜਿਹੜਾ ਬੰਦਾ ਤੁਹਾਨੂੰ ਵਾਰ ਵਾਰ ਪੁੱਛੇ ਨਾ ਵੀ ਦੱਸੀ ਹਾਂ ਕੀ ਹੋਇਆ ਸਮਝੋ ਵੀ ਓਨੀ ਛੇਤੀ ਉਹਨੇ ਗੱਲ ਆਪਣੇ ਢਿੱਡੋਂ ਵੀ ਬਾਹਰ ਕੱਢ ਦੇਣੀ ਆ ਬਚ ਕੇ ਰਿਹੋ ਉਹੋ ਜਿਹੇ ਬੰਦੇ ਕੋਲ ਬਾਬੇ ਉਜਾਗਰ ਸਿੰਘ ਦੇ ਭੇਜੇ ਬਾਬੇ ਪੂਰਨ ਸਿੰਘ ਨੇ ਆਖਿਆ ਮਿੱਤਰਾ ਬਹੁਤੀਆਂ ਗੱਲਾਂ ਨਾ ਕਰ ਪੈਸੇ ਦੱਸ ਕਿੰਨੇ ਬਣੇ ਆ ਰੁਪਈਏ ਦੱਸ ਕਿੰਨੇ ਬਣੇ ਆ ਉਹਨੇ ਹਿਸਾਬ ਜਿਹਾ ਲਾ ਕੇ ਆਖਿਆ ਬਾਬਾ ਜੀ ਰੁਪਈਆ ਬਣਿਆ 300 ਤੇ ਬਾਬੇ ਪੂਰਨ ਸਿੰਘ ਨੇ ਜੇਬ ਚੋਂ ਰੁਪਈਆ 500 ਕੱਢ ਕੇ ਉਹਦੇ ਕਾਊਂਟਰ ਤੇ ਰੱਖ ਕੇ ਆਖਿਆ ਆ ਲੈ ਫੜ ਰੁਪਈਆ 500 ਕੱਲ ਸ਼ਾਮਾਂ ਤੱਕ ਤੇਰੀ ਦੁਕਾਨ ਵਿੱਚੋਂ ਧੂੰਆਂ ਨਹੀਂ ਉੱਠਣਾ ਚਾਹੀਦਾ ਵੀ ਆ ਚੀਜ਼ਾਂ ਕਿਸੇ ਬੰਨੇ ਗਈਆਂ
बाणिया ने रुपया 500 गिणिया ते अपने कन्ना नूं हाथ ला के कहिंदा हे राम ओ मैनू दा धर्मराज पुछे मैं ते ओनू ना दसां वी चीजां किधर गईआं जे 300 दा 500 मिल जे होर चाहीदा की आ ते जदों बाबा तुरन लगा ते बाणिया फेर ना टलिया कहिंदा बाबा दस जा हां गल की आ चीजां खड़नियां किथे बाबे पूर्ण सिंह ने आखा भी कल शामा तक डीकन दा हौसला हैगा कि नहीं कल शामा तक डीक पूरे पंजाब च पता लग जाना भी चीजा किधर गई किन्ने खड़िया क्यों खड़िया ते जे तैनू ना पता लगू ते परसों सवेरे आके ते मैं तैनू आप दस के जाऊं भी चीजा किथे किवें किन्ने ते क्यों खड़िया इनी गल कह के बाबा पूर्ण सिंह ने पाई घोड़े ते काठी होके घोड़ी ते सवार बाबा पूर्ण सिंह शामा का सूरज डुबण तो पहला पहला बाबा उजागर सिंह दे डेरे आ गया ते सारे दा सारा समान बाबे उजागर सिंह दे चरणा विच इउं रखिया हुकम पूरन सिंह पाई करके तैयारी चलिया जाके पहुंचिया शहर पटियाले नाप लेके सूर बीरा दा उन्हें लैलियां बाजार चो वर्दियां घोड़ी दिया वाघा मोड़ के मिठे समेते पहुंच गया डेरे बाबा जी दे पेश आन के कीतियां बाबा जी फड़ो वर्दियां नाले फीतियां सारी संगत सीस चुका के आखो नानक नाम चढ़दी कला तेरे भाणे सरबत दा पर अजे शामा दा सूरज डुबा नहीं सी जां बाबे पूर्ण सिंह ने पंजे चीजां लिया के ते बाबे उजागर सिंह नूं दे दित्तियां इधरों रह रास दा भोग पिया जां पंजे बब्बर बाबा जी दे डेरे आ गया बाबा जी नूं आके मिले कहिंदे बाबा जी खाणा वी भुल गए आ सौणा वी भुल गए चैन उड गया नींद उड गई बाबा जी तुसी काम ही ओह दस दिता जिहड़ा करन नूं जी करदा भी हुणे ही कर दिए कुछ कारज जिंदगी जिहो जिहे होया करदे ने जिहड़े उतावले पंच बंदा करदा ते ठीक भी कर जांदा कई वारी बाबा जी
मन बहुत है भी गुरु के बाग का बदला बीटी नूं मार के लई असीं तां सारा कुछ ही छड्डी बैठे इन्ना चा साडे मन अंदर इन्ना उतावलापन साडे अंदर बाबा जी साडा समान आ गया बाबा जी कहिंदे आओ झोले च पिया जी बबरा ने झोला चुकिया ते समान लैके डेरे तो बाहर चले गए ते बाहर जाके चीजां सारियां एक दूजे नूं वंड दित्तियां जिहड़ी चीज जिहनूं देनी सी ओह दे दित्ती ते जिहड़ी वर्दी थानेदार दी सी ओह कुंडा सिंह ने आप पाली हुण इहदा इह मतलब ना समझो वी कुंडा सिंह वड्डा बब्बर आ जथेदार आ ते उहने थानेदार दी वर्दी तद पाई है असल विच अंग्रेज अफसर बीटी दे सामने जाना वा उहदे सामने बंदा थानेदार उहो बन के जाऊगा जिहड़ा असल च थानेदार लगे वी जे वर्दी उह मेरे अरगे बंदे नूं पवा दिंदे ते बीटी ने ते जांदिआं समझ जाणा वी इह दो नंबर दी भर्ती तुरी फिरदी है ते बंदा थानेदार लगदा ही नहीं थानेदार बंदा लगे वी ना उहदे कद काठी उहदा चेहरा मोहरा उहदा रोब पोश वी ते थानेदार वर्गा होणा चाहीदा ना अगले बंदे ਕਹਿੰਦੇ ਨੇ ਕੁੰਡਾ ਸਿੰਘ ਨੇ ਥਾਣੇਦਾਰ ਦੀ ਵਰਦੀ ਪਾਈ ਮੁੱਛਾਂ ਪੂਣੀ ਵਰਗੀਆਂ ਨੇ ਆ ਗੋਲ ਕੀਤੀਆਂ ਤਿਆਰ ਬਰ ਤਿਆਰ ਹੋ ਕੇ ਤੇ ਬਾਬੇ ਉਜਾਗਰ ਸਿੰਘ ਨੂੰ ਮਿਲਣ ਆ ਗਿਆ ਉਸੇ ਵੇਲੇ ਬਾਬੇ ਉਜਾਗਰ ਸਿੰਘ ਨੇ ਪਛਾਣਿਆ ਹੀ ਨਾ ਉਹਨੇ ਸੋਚਿਆ ਕੋਈ ਗੋਰਾ ਅੰਗਰੇਜ਼ ਅਫਸਰ ਸਰਕਾਰ ਦਾ ਆ ਗਿਆ ਪੰਜਾਬੀ ਆ ਗਿਆ ਏ ਉਹ ਕਹਿੰਦਾ ਅਫਸਰੋ ਇਸ ਵੇਲੇ ਤੇ ਕੁੰਡਾ ਸਿੰਘ ਹੱਸ ਕੇ ਕਹਿੰਦਾ ਬਾਬਾ ਜੀ ਖਾ ਗਏ ਨਾ ਫਿਰ ਧੋਖਾ ਉਹ ਮੈਂ ਅਫਸਰ ਥੋੜਾ ਉਹ ਮੈਂ ਤਾਂ ਕੁੰਡਾ ਸੋ ਹੁਣੇ ਤੁਹਾਡੇ ਲਾਗੋ ਉੱਠ ਕੇ ਗਿਆ ਤੇ ਬਾਬਾ ਜੀ ਕਹਿੰਦੇ ਵਾਹ ਉਹ ਤੈਨੂੰ ਤੇ ਰੰਗ ਹੀ ਬੜਾ ਚੜਿਆ ਮੈਨੂੰ ਲੱਗਦਾ ਵੀ ਕੰਮ ਛੇਤੀ ਤੁਸੀਂ ਕਰ ਦਿਓਗੇ ਕੁੰਡਾ ਸਿੰਘ ਤੈਨੂੰ ਤੇ ਮੈਂ ਨਹੀਂ ਪਛਾਣਿਆ ਬੀਟੀ ਖਾਕ ਪਛਾਣੂ ਤੈਨੂੰ ਹੁਣ ਇਹ ਤਾਂ ਪਤਾ ਲੱਗ ਗਿਆ ਵੀ ਤੂੰ ਥਾਣੇਦਾਰ ਬਣ ਗਿਓ ਤੁਹਾਡੇ ਚ ਦੋ ਬੰਦੇ ਸਿਪਾਹੀ ਬਣੇ ਆ ਇੱਕ ਬੰਦਾ ਹੌਲਦਾਰ ਬਣਿਆ ਇਹ ਬਾਬਾ ਜੀ ਪੁੱਛਣ ਡਏ ਆ ਕੁੰਡਾ ਸਿੰਘ ਉਹ ਹੱਥ ਘੜੀ ਦਾ ਕੀ ਕੀਤਾ ਜੇ ਹੱਥ ਘੜੀ ਕਿਹਨੂੰ ਲਾ ਲੈਣੀ ਆ ਤੇ ਕੁੰਡਾ ਸੋ ਕਹਿਣ ਲੱਗਾ ਬਾਬਾ ਜੀ ਹੱਥ ਘੜੀ ਲਾਉਣੀ ਆ ਕਾਕਾ ਸੋ ਨੂੰ ਕਾਕਾ ਸੋ ਆ ਹਰਨਾਮੀ ਦਾ ਦਿਓਰ ਬੀਟੀ ਦਾ ਭਗੌੜਾ ਤੇ ਬੀਟੀ ਉਹਨੂੰ ਜਾਣਦਾ ਅਸੀਂ ਬਸ ਭਗੌੜਾ ਬੰਦਾ ਫੜ ਕੇ ਖੜਨ ਦੇ ਬਹਾਨੇ ਉਹਦੇ ਘਰ ਵੜਨਾ ਵਾ ਬਾਬਾ ਜੀ ਅਰਦਾਸ ਕਰੋ ਇੱਕ ਵਾਰੀ ਘਰ ਵੜ ਜਾਈਏ ਫਿਰ ਬੀਟੀ ਨੂੰ ਪੈਰਾਂ ਤੋਂ ਅਸੀਂ ਛਾਂਗ ਕੇ ਵਿਖਾਵਾਂਗੇ ਛਾਂਗੀ ਦਾ ਕਿੱਦਾਂ ਇਹ ਗੁਰੂ ਕਿਰਪਾ ਕਰੇ ਕਾਰਜ ਬਾਬਾ ਜੀ ਸਿਰੇ ਚਾੜ ਦਿਆਂਗੇ ਅਗਲਾ ਦਿਨ ਹੋਇਆ ਪੰਜੇ ਬੱਬਰਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਕੀਤੀ ਅਰਦਾਸ ਬੇਨਤੀ ਹੱਥ ਜੋੜ ਕੇ ਜਥੇਦਾਰ ਕੁੰਡਾ ਸਿੰਘ ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਕਰਿਓ ਦਇਆ ਕਰਿਓ ਰਹਿਮਤ ਕਰਿਓ ਕੁਝ ਕਾਰਜ ਐਸੇ ਹੁੰਦੇ ਨੇ ਜਿਹੜੇ ਅਰਦਾਸ ਤੋਂ ਬਿਨਾਂ ਅਧੂਰੇ ਨੇ ਵੈਸੇ ਸਿੱਖ ਦੀ ਜ਼ਿੰਦਗੀ ਅਰਦਾਸ ਤੋਂ ਬਿਨਾਂ ਹੋਣੀ ਵੀ ਚਾਹੀਦੀ ਸਾਡੇ ਗੁਰੂ ਸਾਡੇ ਵੱਡੇ ਕਿੰਨੇ ਸਿਆਣੇ ਸੀ ਸਵੇਰੇ ਉੱਠਣ ਲੱਗਿਆਂ ਵੀ ਸਾਨੂੰ ਅਰਦਾਸ ਦਿੱਤੀ ਸ਼ਾਮਾਂ ਨੂੰ ਮੰਜੇ 'ਤੇ ਪੈ ਕੇ ਕੀਰਤਨ ਸੋਹਲਾ ਕਰਕੇ ਵੀ ਸਾਨੂੰ ਅਰਦਾਸ ਦਿੱਤੀ ਅਰਦਾਸ 'ਚ ਬਰਕਤਾਂ ਹੀ ਬਰਕਤਾਂ ਨੇ ਉਹ ਫਿਲਮ ਤੁਸੀਂ ਸਾਰਿਆਂ ਵੇਖੀ ਆ ਤਕਰੀਬਨ ਉਹ ਨਵੀਂ ਫਿਲਮ ਆਈ ਮਸਤਾਨੇ ਉਹਦੀ ਹੋਰ ਕਿਸੇ ਚੀਜ਼ ਨਾਲ ਛੇੜੋ ਅਰਦਾਸ ਦੀ ਮਹੱਤਤਾ ਤੋਂ ਉਹਨਾਂ ਤੁਹਾਨੂੰ ਦੱਸੀ ਹੈ ਨਾ ਵੀ ਅਰਦਾਸ ਕੀ ਕਰ ਸਕਦੀ ਬਿਰਥੀ ਕਦੇ ਨਾ ਹੋ ਬਈ ਜਨ ਕੀ ਅਰਦਾਸ ਅਰਦਾਸ ਉਹਨਾਂ ਦੀ ਕਦੀ ਖਾਲੀ ਨਹੀਂ ਜਾਂਦੀ ਜਿਹੜੇ ਜਨ ਬਣ ਕੇ ਕਰਦੇ ਤੇ ਜਨ ਬਣਨਾ ਸਾਰੀ ਉਮਰ ਨਹੀਂ ਬੰਦੇ ਨੂੰ ਆਉਂਦਾ ਹਰ ਬੰਦਾ ਚਾਹੁੰਦਾ ਵੀ ਅਰਦਾਸ ਕਰੀ ਜਾਈਏ ਹੱਥ ਜੁੜੇ ਰਹਿਣ ਤੇ ਹੰਕਾਰ ਦਾ ਕਿੱਲਾ ਵੀ ਧੌਣ 'ਚ ਗੱਡਿਆ ਰਹੇ ਬਸ ਹੰਕਾਰ ਦਾ ਕਿੱਲਾ ਹੀ ਧੌਣ 'ਚੋਂ ਕੱਢਣ ਦੀ ਗੱਲ ਹੈ ਜਿੱਦਣ ਉਹ ਨਿਕਲ ਜਾਵੇ ਨਾ ਉਦਣ ਅਰਦਾਸਾਂ ਕਬੂਲ ਹੁੰਦੀਆਂ ਨੇ ਪ੍ਰਵਾਨ ਹੁੰਦੀਆਂ ਨੇ ਤੇ ਗੁਰੂ ਆਪਣੇ ਦਰ ਘਰ ਤੋਂ ਝੋਲੀਆਂ ਭਰ ਭਰ ਕੇ ਤੋੜਦਾ ਸਿੱਖ ਦੀ ਜ਼ਿੰਦਗੀ ਅਰਦਾਸ ਤੋਂ ਬਿਨਾਂ ਹੈ ਹੀ ਕੁਝ ਨਹੀਂ ਜੰਮ ਪਿਆ ਕੋਈ ਅਰਦਾਸ ਸਕੂਲ ਚੱਲਿਆ ਤਾਂ ਵੀ ਅਰਦਾਸ ਵਿਆਹ ਆ ਗਿਆ ਤਾਂ ਵੀ ਅਰਦਾਸ ਦੁਨੀਆ ਤੋਂ ਚਲਾ ਗਿਆ ਤਾਂ ਵੀ ਅਰਦਾਸ ਹੈ ਸਾਡਾ ਅਰਦਾਸ ਤੋਂ ਬਿਨਾਂ ਪਰ ਉਤਾਰਾ ਹੈ ਕੋਈ ਨਹੀਂ ਤੇ ਜਿਨ੍ਹਾਂ ਨੂੰ ਅਰਦਾਸ ਕਰਨੀ ਆ ਗਈ ਉਹ ਤੇ ਸੁਣਨ ਵਾਲਾ ਬੜਾ ਨੇੜੇ ਖਲੋਤਾ ਬੜਾ ਨੇੜੇ ਖਲੋਤਾ ਫਰਕ ਤੇ ਸਾਡੀ ਭਾਵਨਾ ਵਿੱਚ ਹੀ ਆ ਸਾਨੂੰ ਉਹ ਹੱਥ ਜੋੜਨੇ ਕਦੀ ਨਹੀਂ ਆਈ ਅਸੀਂ ਇੱਕ ਚੀਜ਼ ਕਹਿੰਦੇ ਦੋਏ ਕਰ ਜੋੜ ਕਰੂੰ ਅਰਦਾਸ ਤੁਦ ਭਾਵੇ ਤਾਂ ਆਣੇ ਰਾਸ ਦੋਵੇਂ ਹੱਥ ਜੋੜ ਉਦੋਂ ਬਾਣੀ ਨੇ ਕਹਿ ਦਿੱਤਾ ਦੋਏ ਕਰ ਜੋੜ ਰੱਬ ਨੂੰ ਧਿਆਇਆ ਜਾ ਸਕਦਾ ਜਿੱਦਾਂ ਮਰਜ਼ੀ ਸਾਡੇ ਸਿੱਖਾਂ ਦੇ ਬੱਚੇ ਵੀ ਮਾਵਾਂ ਨੇ ਗਜਾਲੇ ਆ ਉਹ ਵੀ ਐ ਹੱਥ ਜੋੜ ਕੇ ਨਾ ਬਾਬਾ ਜੀ ਕੋ ਜੈ ਬੋਲੋ ਆ ਪੜ੍ਹੇ ਲਿਖੇ ਬਹੁਤੇ ਘਰ ਜਿਨ੍ਹਾਂ ਦੇ ਨਿਆਣੇ ਕਾਨਵੈਂਟ ਸਕੂਲਾਂ 'ਚ ਪੜ੍ਹਦੇ ਨਾ ਮਹਿੰਗੇ ਸਕੂਲਾਂ 'ਚ ਉਹ ਇੱਦਾਂ ਨਹੀਂ ਕਹਿੰਦੀਆਂ ਮਾਵਾਂ ਗੁਰਦੁਆਰੇ ਜਾ ਕੇ ਵੀ ਮੱਥਾ ਟੇਕ ਬਾਬਾ ਜੀ ਕੋ ਜੈ ਬੋਲੋ
ਇਹ ਸਾਡਾ ਵਿਰਸਾ ਥੋੜਾ ਇਹ ਵਿਰਸਾ ਨਹੀਂ ਸੀ ਵੀ ਬਾਬਾ ਜੀ ਕੋ ਜੈ ਬੋਲੋ ਇੱਥੇ ਤੇ ਹੱਥ ਜੋੜ ਕੇ ਨਮਸਕਾਰ ਕੀਤੀ ਜਾਂਦੀ ਸੀ ਸਿਰ ਚੁਕਾਇਆ ਜਾਂਦਾ ਸੀ ਨਾਮ ਬਾਣੀ ਦੀ ਜਿੱਥੇ ਨਾ ਹੋ ਵਰਖਾ ਸੜੇ ਸੁੱਕੇ ਹਿਰਦੇ ਬੀਆ ਬਾਣ ਰਹਿੰਦੇ ਹੋ ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ ਉੱਥੇ ਗੁੱਲ ਨਾ ਗੁੱਲ ਸਥਾਨ ਰਹਿੰਦੇ ਪਾਣੀ ਮੁੱਕ ਜਾਏ ਜਿਹੜੇ ਤਲਾਬ ਵਿੱਚੋਂ ਉੱਥੇ ਮੱਛੀਆਂ ਦੇ ਨਾ ਪ੍ਰਾਣ ਰਹਿੰਦੇ ਜਿਹੜੇ ਨਾਮ ਨਾ ਜਪਦੇ ਕਪੂਰ ਸਿੰਘਾ ਉਹ ਬੰਦੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ ਉਹ ਬੰਦੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ ਅਰਦਾਸ ਕਿੰਨੀ ਨੇੜੇ ਹੋ ਕੇ ਰੱਬ ਸੁਣਦਾ ਤੁਸੀਂ ਆਪਣੇ ਸ਼ਹੀਦਾਂ ਦਾ ਇਤਿਹਾਸ ਪੜ੍ਹ ਲਓ ਬਾਈ ਬਾਈ ਦਿਨ ਖੋਪਰੀ ਤੋਂ ਕੱਢ ਜਾਣੇ ਭਾਈ ਤਾਰੂ ਸਿੰਘ ਦੇ ਹਿੱਸੇ ਆਇਆ ਹੈ ਮਗਰ ਸ਼ਕਤੀ ਅਰਦਾਸ ਦੀ ਕੰਮ ਕਰਦੀ ਸੀ ਚਰਖੜੀਆਂ ਤੇ ਚੜ੍ਹ ਕੇ ਵੀ ਕਿਤੇ ਮੱਥੇ ਤੇ ਵੱਟ ਨਹੀਂ ਪੈਣਾ ਸ਼ਬੇਗ ਸਿੰਘ ਸ਼ਹਬਾਜ ਸਿੰਘ ਦੇ ਹਿੱਸੇ ਆਇਆ ਮਗਰ ਸ਼ਕਤੀ ਕੰਮ ਅਰਦਾਸ ਦੀ ਕਰਦੀ ਸੀ ਚਾਲੀਆਂ ਨੇ 10 ਲੱਖ ਅੱਗੇ ਲਾ ਲੈਣਾ ਕਿਹੜੀ ਸ਼ਕਤੀ ਸੀ ਕਿਹੜੀ ਪਾਵਰ ਸੀ ਕਿੱਡੀਆਂ ਕੁ ਤੋਪਾਂ ਬੀੜੀਆਂ ਸੀ ਉਹਨਾਂ ਚਾਲੀਆਂ ਨੇ ਪਰ ਅਰਦਾਸ ਮਗਰ ਆਪਣਾ ਕੰਮ ਕਰਦੀ ਸੀ ਅਰਦਾਸ ਖਲੋਤੀ ਸੀ ਮਗਰ ਅਰਦਾਸ ਖਲੋਤੀ ਸੀ ਬਾਬਾ ਸ਼ਬੇਗ ਸਿੰਘ ਸ਼ਹਬਾਜ ਸਿੰਘ ਦੇ ਕੋਲ ਅਰਦਾਸ ਖਲੋਤੀ ਸੀ ਬਾਬਾ ਦੀਪ ਸਿੰਘ ਦੇ ਕੋਲ ਸੀਸ ਤਲੀ ਤੇ ਰੱਖ ਕੇ ਲੜਨਾ ਕਦੇ ਹਾਰੀ ਸਾਰੀ ਬੰਦੇ ਦੇ ਹਿੱਸੇ ਆਇਆ ਜਿਹਨਾਂ ਦੀਆਂ ਅਰਦਾਸਾਂ ਕਬੂਲ ਕੀਤੀਆਂ ਉਹਨਾਂ ਸਿਰ ਵੀ ਤਲੀ ਤੇ ਟਿਕਾ ਕੇ ਵਿਖਾਏ ਸਿੱਖਾਂ ਫਰਕ ਇਹੋ ਹੀ ਆ ਵੀ ਤੈਨੂੰ ਅਰਦਾਸ ਕਰਨੀ ਨਹੀਂ ਸਾਰੀ ਉਮਰ ਆਈ ਜਿੱਦਣ ਤੈਨੂੰ ਅਰਦਾਸ ਕਰਨੀ ਆ ਗਈ ਜਿੱਦਣ ਤੈਨੂੰ ਹੱਥ ਜੋੜਨੇ ਆ ਗਏ ਜਿੱਦਣ ਤੈਨੂੰ ਸਿਰ ਝੁਕਾਉਣਾ ਆ ਗਿਆ ਉਦਣ ਪੌਂ 12 ਨੇ ਉਦਣ ਕਮੀ ਕਿਸੇ ਚੀਜ਼ ਦੀ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਬੱਬਰਾਂ ਨੇ ਅਰਦਾਸ ਕਰਕੇ ਆਖਿਆ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ 5ਵੇਂ ਮਹਾਰਾਜ ਕਰੋ ਕਿਰਪਾ ਬੀਟੀ ਘਰ ਮਿਲਣਾ ਚਾਹੀਦਾ ਸਾਨੂੰ ਬੀਟੀ ਕਦੇ ਇੱਧਰ ਉੱਧਰ ਨਾ ਗਿਆ ਹੋਵੇ ਤੇ ਮਹਾਰਾਜ ਇਹ ਕੰਮ ਕਰਨ ਤੋਂ ਬਿਨਾਂ ਅਸੀਂ ਵਾਪਸ ਨਹੀਂ ਆਉਣਾ ਕਰਕੇ ਅਰਦਾਸਾਂ ਲੈ ਕੇ ਕੜਾਹ ਪ੍ਰਸ਼ਾਦੀ ਦੇਗ ਤੇ 5 ਬੱਬਰ ਫਿਰ ਆਪਣੇ ਰਾਹ ਪੈ ਜਾਂਦੇ ਆ ਉਹ ਪਿੰਡ ਹੀਰੋ ਕਲਾਂ ਤੋਂ ਤੁਰੇ ਤੇ ਲੌਟੇ ਵੇਲੇ ਤੱਕ ਉਹ ਪਿੰਡ ਚੱਠੇ ਸੀਖਵਾਂ ਆ ਗਏ ਸਾਡੀ ਆਮ ਮਾਝੇ ਦੀ ਮਾਝੇ ਦਾ ਏਰੀਆ ਗੁਰਦਾਸਪੁਰ ਤਰਨ ਤਾਰਨ ਅੰਮ੍ਰਿਤਸਰ ਦਾ ਏਰੀਆ ਸਾਡੀ ਮਾਝੇ ਦੀ ਠੇਠ ਪੰਜਾਬੀ ਭਾਸ਼ਾ ਵਿੱਚ ਜਦੋਂ ਦੁਪਹਿਰ ਟੱਪ ਜੇ ਤੇ ਸ਼ਾਮਾਂ ਅਜੇ ਪਈਆਂ ਨਾ ਹੋਣ ਉਸ ਟਾਈਮ ਨੂੰ ਲੋਕੀ ਕਹਿੰਦੇ ਹੁੰਦੇ ਸੀ ਲੌਡਾ ਵੇਲਾ ਹੋ ਗਿਆ ਹੁਣ ਤੇ ਲੌਡਾ ਵੇਲਾ ਵੀ ਕੋਈ ਨਹੀਂ ਕਹਿੰਦਾ ਪੁਰਾਣੇ ਲੋਕਾਂ ਨੂੰ ਪਤਾ ਬਹੁਤ ਲੌਡਾ ਵੇਲਾ ਕੀ ਚੀਜ਼ ਹੁੰਦੀ ਹੈ ਨਵੇਂ ਨਵੇਕਲੇ ਨੂੰ ਪੁੱਛੋਗੇ ਵੀ ਲੌਡਾ ਵੇਲਾ ਉਹਨੇ ਆਖਣਾ ਇਹ ਕੀ ਚੀਜ਼ ਹੈ ਇਹ ਕਿਹੜਾ ਟਾਈਮ ਹੁੰਦਾ ਕੁਝ ਚੀਜ਼ਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਪੁਰਾਣੀਆਂ ਦਿੱਤੀਆਂ ਸੀ ਉਹ ਸਾਂਭਣੀਆਂ ਚਾਹੀਦੀਆਂ ਠੀਕ ਹੈ ਮੈਂ ਇੱਕ ਬੇਨਤੀ ਕਰਦਾ ਮਹਿੰਗੇ ਸਕੂਲਾਂ 'ਚ ਨਿਆਣੇ ਪੜਾਓ ਕੌਨਵੈਂਟ ਸਕੂਲਾਂ 'ਚ ਪਹਿਲੀ ਤਾਂ ਗੱਲ ਉਹਨਾਂ ਦਾ ਖਹਿੜਾ ਛੱਡੋ ਤੁਹਾਡੇ ਬੱਚਿਆਂ ਦਾ ਭਵਿੱਖ ਸਭ ਤੋਂ ਜ਼ਿਆਦਾ ਸਿੱਖੀ ਪੱਖੋਂ ਖਤਰੇ 'ਚ ਉਹ ਪਾਇਆ ਜਾ ਰਿਹਾ ਇਹ ਨਾ ਵੇਖੋ ਵੀ ਸਾਡਾ 2 ਲੱਖ ਜਾਣ ਡਿਆ ਸਾਲ ਦਾ 1.5 ਲੱਖ ਜਾਣ ਡਿਆ ਲੱਖ ਜਾਣ ਡਿਆ ਉਹ ਦੂਜੇ ਪਾਸੋਂ ਐਂ ਵੱਢਦੇ ਤੁਰੇ ਆਉਂਦੇ ਸਿੱਖੀ ਵਾਲੇ ਪਾਸੋਂ ਕੌਨਵੈਂਟ ਬਣਾਏ ਕਿੰਨਾ ਅੱਜ ਤੋਂ 400 ਸਾਲ ਪਹਿਲਾਂ ਅੰਗਰੇਜ਼ਾਂ ਦੇ ਵਿੱਚ ਅੱਜ ਵੀ ਬਾਹਰਲੇ ਦੇਸ਼ਾਂ 'ਚ ਕਾਨੂੰਨ ਹੈਗਾ ਤੁਹਾਡੇ 'ਚ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਉੱਥੇ ਕੁੜੀ ਮੁੰਡਾ ਵਿਆਹ ਨਾ ਵੀ ਨਾ ਕਰਾਉਣਾ ਅਤੇ ਇਕੱਠੇ ਰਹੀ ਜਾਣ ਅਤੇ ਸਰਕਾਰ ਕੁਝ ਨਹੀਂ ਆਉਂਦੀ ਮਾਂ ਪਿਓ ਵੀ ਕੁਝ ਨਹੀਂ ਆਉਂਦਾ ਅਤੇ ਜਦੋਂ ਵਿਆਹ ਨਹੀਂ ਕਰਾਇਆ ਤਾਂ ਜਦੋਂ ਔਰਤ ਅਤੇ ਮਰਦ ਇਕੱਠੇ ਰਹਿੰਦੇ ਨੇ ਉਹਨਾਂ ਦੇ ਵਿੱਚੋਂ ਫਿਰ ਆਪਸ ਵਿੱਚ ਇੱਕ ਬੱਚੇ ਪੈਦਾ ਹੁੰਦੇ ਨਜਾਇਜ਼ ਬੱਚੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਬਾਹਰਲੇ ਦੇਸ਼ਾਂ 'ਚ ਵੀ ਇਹਨਾਂ ਬੱਚਿਆਂ ਨੂੰ ਕਿੱਥੇ ਰੱਖਣਾ ਵਾ ਜਿਨ੍ਹਾਂ ਮਾਂ ਪਿਓ ਦੀ ਕੋਈ ਨਹੀਂ ਹੈਗਾ ਨਜਾਇਜ਼ ਬੱਚੇ ਇਹ ਬੱਚੇ ਰੱਖਣੇ ਕਿੱਥੇ ਆ ਫਿਰ ਇੰਗਲੈਂਡ ਵਿੱਚ ਕੌਨਵੈਂਟ ਖੋਲ੍ਹੇ ਗਏ ਨਜਾਇਜ਼ ਬੱਚੇ ਰੱਖਣ ਵਾਲੇ ਸਕੂਲਾਂ ਨੂੰ ਕੌਨਵੈਂਟ ਕਿਹਾ ਜਾਂਦਾ ਸੀ ਜਿਨ੍ਹਾਂ ਦਾ ਮਾਂ ਪਿਓ ਕੋਈ ਨਹੀਂ ਹੈਗਾ ਅੱਗੇ ਪਿੱਛੇ ਕੋਈ ਨਹੀਂ ਹੈਗਾ ਇਸੇ ਕਰਕੇ ਉੱਥੇ ਬਹੁਤਿਆਂ ਨੂੰ ਤੁਸੀਂ ਸਿਸ ਕਹਿੰਦੇ ਹੋ ਸਿਸਟਰ ਕਹਿੰਦੇ ਹੋ ਫਾਦਰ ਕਹਿੰਦੇ ਹੋ ਕਿਉਂਕਿ ਉਹਨਾਂ ਬੱਚਿਆਂ ਦਾ ਮਾਂ ਪਿਓ ਕੋਈ ਨਹੀਂ ਹੁੰਦਾ ਮਦਰ ਕਹਿੰਦੇ ਆ ਫਾਦਰ ਕਹਿੰਦੇ ਤੁਸੀਂ ਜਾ ਕੇ ਵੇਖੋ ਕੌਨਵੈਂਟ ਸਕੂਲਾਂ 'ਚ ਇਹੋ ਪੜ੍ਹਾਇਆ ਜਾਂਦਾ ਨਾ ਫਾਦਰ ਮਦਰ ਸਿਸਟਰ ਕਹਿਣਾ ਨਕਲੀ ਬਣਾ ਕੇ ਦਿੱਤੇ ਜਾਂਦੇ ਕਿਉਂਕਿ ਉਹਨਾਂ ਬੱਚਿਆਂ ਦੇ ਰਿਸ਼ਤੇ ਕੋਈ ਨਹੀਂ ਸੁਣਦੇ ਜਦੋਂ ਉਹ ਸਟੱਡੀ ਸਾਡੇ ਇੱਥੇ ਆਈ ਤੇ ਸਭ ਤੋਂ ਪਹਿਲਾਂ ਕੌਨਵੈਂਟ ਸਕੂਲ ਖੁੱਲ੍ਹਾ ਕਲਕੱਤੇ ਦੇ ਵਿੱਚ
ते जिन्ने कॉन्वेंट स्कूलों की शुरुआत की उस बंदे ने एक गल आखी सी, वो कहिंदा अंग्रेज भावें यह मुल्क छड के भी चले जाण, अहीं पढ़ाई का तरीका इहो जिहा दे चले इस देश नूं, इन्हां दे न्याणे शकलों ते पंजाबी होणगे बंगाली होणगे पर अंदर साडा ही सारा कुछ होगा, अंदर साडा ही विरसा चुकी फिरगे साडिआं ने। वेखो वेखी गुरु नानक कॉन्वेंट स्कूल, कॉन्वेंट का मतलब तो कढ के वेखो ਸਾਡੇ ਇਹਦੇ ਨਕਲੋ ਨਕਲੀ ਬਣਾ ਦਿੱਤੇ ਆ। ਗੁਰੂ ਗੋਬਿੰਦ ਸਿੰਘ ਕਾਨਵੈਂਟ ਸਕੂਲ, ਗੁਰੂ ਨਾਨਕ ਕਾਨਵੈਂਟ ਸਕੂਲ, ਕਾਨਵੈਂਟ ਦਾ ਮਤਲਬ ਤੇ ਕੱਢ ਕੇ ਵੇਖੋ ਕਿਆ ਕਿਹਨੂੰ ਜਾਂਦਾ। ਮਹਿੰਗੇ ਸਕੂਲਾਂ 'ਚ ਬੱਚੇ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਪਰ ਆਪਣੀ ਠੇਠ ਪੰਜਾਬੀ ਭਾਸ਼ਾ ਤੋਂ ਆਪਣੇ ਬੱਚਿਆਂ ਨੂੰ ਨਾ ਤੋੜਿਓ। ਬਾਕੀ ਤਾਂ ਤੁਸੀਂ ਬੋਬੇ ਦੇ ਦੇ ਕੇ ਪੜ੍ਹਾਈਆਂ ਕਰਾਉਂਦੇ, ਜਿਹੜੀ ਤੁਹਾਨੂੰ ਮਾਂ ਦੇ ਦੁੱਧ 'ਚੋਂ ਚੀਜ਼ ਮਿਲੀ ਆ ਉਹ ਚੀਜ਼ ਕਦੀ ਖਤਮ ਨਾ ਕਰੋ। ਪੰਜਾਬੀ ਤਾਂ ਦੀ ਬਚੇ ਰਹੋਗੇ, अपनी मात भाषा नूं प्यार करो। दुनिया की सब तो संपन्न भाषा वा पंजाबी, इनू जाहल ते मूर्ख लोगों की पंजाबी भाषा ना समझो। अज कोई बंदा ठेठ भाषा च गल करे ना, तो जिहड़े मेरे अर्गे ने पांच सत स्कूले पढ़िया होंदियां, उहदा लै इहनूं बोलना नहीं आउंदा, उहनूं बोलना आउंदा ए। असल च फर्क आ वी अपने माँ की दुध चों मिली हुई भाषा नूं पढ़दा। एक बार सारी संगत हथ जोड़ के आखो सतनाम श्री वाहिगुरु जी। लौटा वेला होया ते पंजे बब्बर पिंड चठे सेखवां दी फिरनी दे उत्ते आके खलो गए। कुंडा सिंह ने रखिया ढाकां ते हत्थ, कहिंदा ओ काका सियां, ओ इहो ही चठे सेखवां पिंड, काका सिंह उस पिंड दा है ना, हरनामी दा दिओरे, ओ कहिंदा काका सियां इहो ही चठे सेखवां, कहिंदा हां जथेदार, कहिंदा ओ कोठी बीटी दी है ना। काका सिंह ने आखिया हैगी ते मेरे भरा दी सी, पर बीटी ते हरनामी नप के बैठे आ। ते कुंडा सिंह कहिंदा अज छडाउणी आया, इहो ही है ना, कहिंदा इहो ही, कहिंदा चलो फिर चलिए करो गुरु नूं याद। हुण पंजे बब्बर रवां रवे बीटी दी कोठी नूं तुरे जांदे ने। कोठी दे बाहर बार एक पार्क आ, पार्क दे विच कुर्सी लगी आ, कुर्सी दे उत्ते अंग्रेज अफसर बीटी बैठा है, लत ते लत रखी आ ते हाथ दे विच अखबार आ ते ओह अखबार पढ़दा है। बीटी पढ़े अखबार, इन्ने चिर नूं पंजे बब्बर पुलिस दा भेस वटा के पहुंचे। अगे अगे कुंडा सिंह आवे ते कुंडा सिंह ने खिच के सलूट मारिया, कहिंदा कुंडा सिंह थानेदार रिपोर्टिंग सर। वर्दी पा पुलिस दी पहुंचे कोठी बीटी दी, वर्दी पा पुलिस दी पहुंचे कोठी बीटी दी, आसे पासे सारिया जाके नजर दौड़ाई, आसे पासे सारिया जाके नजर दौड़ाई। बीटी कुर्सी डाके पढ़ता सी अखबार पिया, बीटी कुर्सी डाके पढ़ता सी अखबार पिया, कुंडा सिंह ने जाके झट सलूट बुलाई, कुंडा सिंह ने जाके झट सलूट बुलाई।
कहिंदा काका सिंगनू पकड़ ले आंदा साहिब जी, कहिंदा काका सिंगनू पकड़ ले आंदा साहिब जी, ताके ताठे कोलो माफी जाए मंगाई, ताके ताठे कोलो माफी जाए मंगाई। इस दी कीती गलती माफ कर दियो अफसरो, इस दी कीती गलती माफ कर दियो अफसरो, इस तो अगे ऐसी करदा नहीं खताई, इस तो अगे ऐसी करदा नहीं खताई। अख उठा के तकिया सामने थानेदार नू, अख उठा के तकिया सामने थानेदार नू, नाले हौलदार दो लागे खड़े सिपाही, नाले हौलदार दो लागे खड़े सिपाही। इने चेर नू अंदरो आ गई सी हर नामी वी, इने चेर नू अंदरो आ गई सी हर नामी वी, कहिंदी मांग मुआफी बिजली वांग कड़काई, कहिंदी मांग मुआफी बिजली वांग कड़काई, कहिंदी मांग मुआफी बिजली वांग कड़काई। एक बार सारी संगत शीश चुका के आखो नानक नाम चढ़दी कला तेरे पाने सरबत दा पार। अंग्रेज अफसर मिस्टर बीटी कुर्सी ते बैठा अखबार पढ़े जा कुंडा सिंह ने आके सलूट बुला के आख्या कुंडा सिंह थानेदार रिपोर्टिंग सर। उन्हें अपने चेहरे तो अखबार पासे कीती, कुंडा सिंह नूं सिर तो लैके पैरां तक ते पैरां तो लैके सिर तक वेख के कहिंदा कौन कौन है भाई तू, कहिंदा जी मेरी नवी नवी ज्वाइनिंग हुई है, मैं तुहाडे एरिए दा नवा थानेदार हां ते तुहाडे वास्ते सब तो पहला खास ते वधिया एक तोहफा लैके आया, ते मैं चाहुंदा सा भी तोहफा ओ लैके जावां जिन्नू वेख के ते वड्डा अफसर तुसी बागो बाग हो जाओ, जिन्नू वेख के ते खुश हो जाओ। हर बंदा अपने महबूब नूं तोहफा दिंदा है, गुरु के दरबार अंदर भी गुरु का सिख आता तोहफा लैके आता, तोहफा होया करता साडा सिर साडा सीस, सामने मथा टेकण का यह मतलब नहीं है भी एक खाना पूर्ति या सिर रखिया तो उठ के चले गए, सामने सिर रखने का मतलब यह आ कि इस सिर के अंदर जो कुछ भी हैगा अकल सियाण पचातरी जो कुछ भी है सच्चे पातशाह तेरा वा मेरा ये कुछ नहीं है। ते तोहफे कभी पैसों च नहीं तोले जा सकते भी आह चीज महंगी दिती हो आह चीज सस्ती दिती हो,
ਤੁਸੀਂ ਕਿਸੇ ਨਾਲ ਦੋ ਪਿਆਰ ਦੀਆਂ ਗੱਲਾਂ ਕਰਕੇ ਅਗਲੇ ਦਾ ਦਿਲ ਖੁਸ਼ ਕਰਦੇ ਹੋ, ਇਹਦੇ ਤੋਂ ਵੱਡਾ ਤੋਹਫਾ ਹੀ ਕੋਈ ਨਹੀਂ ਉਹਦੇ ਵਾਸਤੇ। ਤੋਹਫਾ ਪੈਸਿਆਂ 'ਚ ਨਹੀਂ ਮਾਪਿਆ ਜਾ ਸਕਦਾ। ਕੁੰਡਾ ਸਿੰਘ ਕਹਿਣ ਲੱਗਾ, ਅਫਸਰੋ ਤੁਹਾਡੇ ਲਈ ਤੋਹਫਾ ਲੈ ਕੇ ਆਇਆ ਤੇ ਮੇਰਾ ਜੀ ਕਰਦਾ ਸੀ ਤੋਹਫਾ ਉਹ ਲੈ ਕੇ ਜਾਵਾਂ ਜਿਹਨੂੰ ਵੇਖ ਕੇ ਤੁਸੀਂ ਖੁਸ਼ ਹੋ ਜਾਓ। ਬੀਟੀ ਕਹਿੰਦਾ ਕੀ ਲੈ ਕੇ ਆਇਆ? ਕਹਿੰਦਾ ਅਫਸਰੋ ਚੀਜ਼ ਉਹ ਲੈ ਕੇ ਆਇਆ ਜਿਹਨੂੰ ਵੇਖ ਕੇ ਤੁਸੀਂ ਕੁਰਸੀ ਤੋਂ ਉੱਠ ਪੈਣਾ ਵਾ। ਕਹਿੰਦਾ ਫਿਰ ਵੀ? ਕਹਿੰਦਾ ਲਓ ਫਿਰ। ਕੁੰਡਾ ਸਿੰਘ ਨੇ ਪਛਾਣ ਨੂੰ ਮੁੜ ਕੇ ਵੇਖਿਆ ਤੇ ਭੋਲਾ ਸਿੰਘ ਨੂੰ ਆਵਾਜ਼ ਮਾਰ ਕੇ ਆਖਿਆ, ਓ ਭੋਲਾ ਸਿੰਘ ਲਿਆ ਅਫਸਰਾਂ ਦਾ ਤੋਹਫਾ? ਤੇ ਭੋਲਾ ਸਿੰਘ ਕਾਕਾ ਸਿੰਘ ਨੂੰ ਹੱਥ ਕੜੀ ਪਾ ਕੇ ਤੇ ਖਿੱਚੀ ਲਿਆ। ਤੇ ਕਾਕਾ ਸਿੰਘ ਨੂੰ ਬੀਟੀ ਜਾਣਦਾ ਹੈ। ਉਸੇ ਵਕਤ ਬੀਟੀ ਕੁਰਸੀ ਤੋਂ ਉੱਠ ਕੇ ਖਲੋ ਗਿਆ, ਕੁਰਸੀ ਦੀਆਂ ਬਾਹੀਆਂ ਨੂੰ ਹੱਥ ਪਾ ਕੇ ਕਹਿੰਦਾ, ਉਹ ਕਾਕਾ ਸਿੰਘ ਤੂੰ ਮੈਨੂੰ ਗਾਲਾਂ ਕੱਢ ਕੇ ਭੱਜਿਆ ਸਨ ਤੇ ਮੈਂ ਭੱਜੇ ਜਾਂਦੇ ਨੂੰ ਮਗਰੋਂ ਆਵਾਜ਼ ਮਾਰੀ ਸੀ, ਕਾਨੂੰਨ ਦੇ ਹੱਥ ਬੜੇ ਲੰਮੇ ਬੱਚੂ, ਅੱਜ ਨਹੀਂ ਤੇ ਕੱਲ ਫੜਿਆ ਜਾਵੇਗਾ। ਤੇ ਜਿੱਦਣ ਫੜਿਆ ਕਿਉਂ ਉਦਣ ਛੱਡਣਾ ਕੱਖ ਨਹੀਂ ਅਸੀਂ। ਲਿਆ ਕੁੰਡਾ ਸਿੰਘ ਆਪਣਾ ਰਿਵਾਲਵਰ, ਪੁੱਛ ਕਾਕਾ ਸਿੰਘ ਨੂੰ ਗੋਲੀ ਇਹਦੇ ਮੱਥੇ 'ਚ ਮਾਰੀਏ ਕਿ ਇਹਦੀ ਛਾਤੀ ਦੇ ਵਿੱਚ ਮਾਰੀਏ। ਹੁਣ ਕੁੰਡਾ ਸਿੰਘ ਬੋਲਿਆ ਵੀ ਕਾਕਾ ਸਿੰਘ ਮਰਵਾਉਣਾ ਥੋੜਾ, ਪਲੈਨਿੰਗ ਦੇ ਵੀ ਦੇ ਨੇੜੇ ਕਿੱਦਾਂ ਜਾਣਾ? ਕਹਿੰਦਾ ਅਫਸਰੋ ਬੰਦਾ ਜਾਨੋਂ ਨਹੀਂ ਮਾਰਨਾ, ਮੈਂ ਪੇਸ਼ ਕਰਾਉਣਾ ਤੁਹਾਡੇ, ਇਹਦੇ ਅੱਗੇ ਮਰਿਆ ਵਰਗਾ, ਕੋਠੀ ਤੁਹਾਡੇ ਕੋਲ, ਘਰ ਤੁਹਾਡੇ ਕੋਲ, ਪੈਸਾ ਤੁਹਾਡੇ ਕੋਲ ਇਹਦਾ। ਤੇ ਸਭ ਤੋਂ ਵੱਡੀ ਨਮੋਸ਼ੀ ਦੀ ਗੱਲ ਇਹਦੇ ਵਾਸਤੇ ਇਹ ਕਿ ਇਹਦੀ ਸਕੀ ਭਰਜਾਈ ਉਹ ਵੀ ਤੁਹਾਡੇ ਘਰ ਬੈਠੀ ਆ, ਉਹ ਇਹਦੇ ਅੱਗੇ ਮਰਿਆ ਵਰਗਾ। ਇੱਕ ਵਾਰ ਇਹਦਾ ਸਿਰ ਤੁਹਾਡੇ ਪੈਰਾਂ 'ਤੇ ਆ ਲੈਣ ਦਿਓ, ਇਹਨੂੰ ਮੈਂ ਉੱਥੇ ਸੁੱਟਣਾ ਜਿੱਥੋਂ ਕਦੇ ਲੱਭੇ ਨਾ, ਇਹਨੂੰ ਮਾਰ ਕੇ ਕੀ ਲੈਣਾ ਜੇ ਅੱਗੇ ਮਰਿਆ ਵਰਗਾ। ਤੇ ਬੀਟੀ ਇੰਨੀ ਗੱਲ ਸੁਣ ਕੇ ਤੇ ਕੁਰਸੀ 'ਤੇ ਬਹਿ ਗਿਆ ਤੇ ਨਾਲ ਹੀ ਕਹਿੰਦਾ, ਕੁੰਡਾ ਸਿੰਘ ਗੱਲ ਤੇ ਤੂੰ ਕਹੀ ਆ ਠੀਕ, ਇਹਦੇ ਅੱਗੇ ਮਰਿਆ ਵਰਗਾ, ਫਿਰ ਮਾਫ਼ੀ ਮੇਰੇ ਇਕੱਲੇ ਕੋਲ ਨਹੀਂ ਮੰਗਾਉਣੀ, ਮਾਫ਼ੀ ਹਰਨਾਮੀ ਕੋ ਵੀ ਮੰਗਾਉਣੀ ਆ, ਤੇ ਹਰਨਾਮੀ ਨੂੰ ਮੈਂ ਸੱਦ ਕੇ ਲਿਆਉਣਾ ਬਾਹਰ। ਜਦੋਂ ਮੈਂ ਕਹਿੰਦਾ ਹਰਨਾਮੀ ਨੂੰ ਬਾਹਰ ਲਿਆਉਣਾ, ਤੇ ਕਾਕਾ ਸੋਹਦਾ ਨਿਕਲ ਗਿਆ ਹਾਸਾ। ਕਹਿੰਦਾ ਅਫਸਰੋ ਉਹਦਾ ਦੇ ਅੰਦਰ ਲੱਭ ਕੇ ਮਾਰਨੀ ਸੀ, ਹੁਣ ਬਾਹਰ ਲਿਆ ਲਿਆ, ਇਕੱਠਿਆਂ ਦਾ ਘੋਗਾ ਚਿੱਤ ਕਰ ਦਿੰਦੇ ਆ। ਇੰਨੇ ਚਿਰ ਨੂੰ ਬੀਟੀ ਨੇ ਆਵਾਜ਼ ਮਾਰ ਕੇ ਆਖਿਆ, ਹਰਨਾਮੀਏ ਬਾਹਰ ਆ, ਆ ਵੇਖ ਤੇਰੇ ਵਾਸਤੇ ਇੱਕ ਤੋਹਫਾ ਆਇਆ। ਹਰਨਾਮੀ ਕਰੇ ਰਸੋਈ 'ਚ ਕੰਮ, ਕੋਈ ਸਬਜ਼ੀ ਭਾਜੀ ਬਣਾਵੇ। ਉਹਨੇ ਬਾਰੀ ਦੇ ਵਿੱਚੋਂ ਅੱਡੀਆਂ ਚੁੱਕ ਕੇ ਵੇਖਿਆ ਕਿ ਬਾਹਰ ਬੰਦੇ ਖਲੋਤੇ ਆ, ਰੌਲਾ ਪੈਂਦਾ ਏ। ਇੰਨੇ ਚਿਰ ਨੂੰ ਹਰਨਾਮੀ ਨੇ ਆਵਾਜ਼ ਮਾਰ ਕੇ ਆਖਿਆ, ਅਫਸਰੋ ਹੁਣੇ ਆਈ। ਇੰਨੇ ਚਿਰ ਨੂੰ ਬੀਟੀ ਦੂਜੀ ਵਾਰੀ ਬੋਲ ਪਿਆ, ਕਹਿੰਦਾ ਹਰਨਾਮੀਏ ਸਾਰੇ ਕੰਮ ਛੱਡ, ਆ ਜਿਹੜੀ ਚੀਜ਼ ਤੇਰੇ ਵਾਸਤੇ ਆਈ ਆ ਤੂੰ ਵੇਖ ਕੇ ਖੁਸ਼ ਹੋ ਜਾਣਾ, ਸਾਰਾ ਕੁਝ ਛੱਡ ਕੇ ਬਾਹਰ ਆ। ਕਹਿੰਦੇ ਨੇ ਹਰਨਾਮੀ ਉਸੇ ਵਕਤ ਬਾਹਰ ਜਦੋਂ ਨਿਕਲਣ ਲੱਗੀ ਨਾ, ਉਹਨੇ ਦੂਜੀ ਵਾਰੀ ਫਿਰ ਬਾਰੀ ਦੇ ਵਿੱਚੋਂ ਵੇਖਿਆ ਤੇ ਬੰਦੇ ਵਾਹਵਾ ਹੀ ਖਲੋਤੇ। ਇੱਥੇ ਸੁੰਦਰ ਸਿੰਘ ਨੇ ਨਾ ਬੱਬਰਾਂ ਦੀ ਵਿਥਿਆ ਲਿਖੀ, ਸੁੰਦਰ ਸਿੰਘ ਨੇ ਇਤਿਹਾਸ ਲਿਖਿਆ ਬੱਬਰਾਂ ਦਾ। ਉਹ ਜਦੋਂ ਚੈਪਟਰ ਇੱਥੇ ਆ ਜਾਂਦਾ ਨਾ, ਉਹ ਬੜੀ ਵਧੀਆ ਗੱਲ ਇੱਕ ਲਿਖਦਾ। ਉਹ ਕਹਿੰਦਾ ਜੇ ਬੱਬਰ ਆਏ ਨਹੀਂ ਸੀ ਤੇ ਬੀਟੀ ਤੇ ਹਰਨਾਮੀ ਦੋਵੇਂ ਇਕੱਠੇ ਪਾਰਕ 'ਚ ਬੈਠੇ ਤੇ ਹਰਨਾਮੀ ਕਹਿੰਦੀ, ਅਫਸਰੋ ਅੱਜ ਕੁਝ ਵੱਖਰਾ ਜਿਹਾ ਖਾਣ ਨੂੰ ਜੀ ਕਰਦਾ। ਤੇ ਬੀਟੀ ਹੱਸ ਕੇ ਕਹਿੰਦਾ, ਜੇਬ ਮੇਰੀ, ਪੈਸਾ ਧੇਲਾ ਮੇਰਾ, ਹੱਥ ਤੇਰਾ, ਜੋ ਮਰਜ਼ੀ ਬਣਾ ਕੀ ਖਾਣਾ। ਉਹ ਲਿਖਣ ਵਾਲਾ ਲਿਖਦਾ ਵੀ ਹਰਨਾਮੀ ਕਹਿੰਦੀ, ਅੱਜ ਮੈਂ ਖਾਣਾ ਕੜਕਨਾਥ। ਤੁਹਾਡੇ 'ਚੋਂ ਜਿਹੜੇ ਖਾਣ ਪੀਣ ਦੇ ਸ਼ੌਕੀਨ, ਉਹਨਾਂ ਨੂੰ ਪਤਾ ਵੀ ਕੜਕਨਾਥ ਕਿਹਨੂੰ ਆਉਂਦੇ ਆ, ਮੁਰਗਾ ਉਹ ਵੀ ਕਾਲੇ ਰੰਗ ਦਾ। ਅੱਜ ਰਸੋਈ ਵਿੱਚ ਹਰਨਾਮੀ ਕੜਕਨਾਥ ਰਿੰਨੇ। ਇੰਨੇ ਚਿਰ ਨੂੰ ਬੱਬਰ ਆਏ ਤੇ ਬੱਬਰਾਂ ਨੇ ਆ ਕੇ ਆਵਾਜ਼ ਮਾਰੀ ਹਰਨਾਮੀ ਨੂੰ, ਤੇ ਬੀਟੀ ਨੇ ਵੀ ਨਾਲ ਆਵਾਜ਼ ਮਾਰੀ, ਹਰਨਾਮੀਏ ਵੇਖ ਅਫਸਰ ਆਏ ਨੇ, ਤੇਰੇ ਵਾਸਤੇ ਕੋਈ ਖਾਸ ਤੋਹਫਾ ਲੈ ਕੇ ਆਇਆ। ਹਰਨਾਮੀ ਰਸੋਈ 'ਚੋਂ ਬਾਹਰ ਭੱਜੀ ਤੇ ਇੱਕ ਮਿੰਟ ਬਾਅਦ ਹਰਨਾਮੀ ਰਾਹ 'ਚੋਂ ਮੁੜ ਕੇ ਤੇ ਫਿਰ ਰਸੋਈ ਦੇ ਵਿੱਚ ਹੀ ਆ ਗਿਆ। ਤੁਸੀਂ ਆਖੋਗੇ ਕਿਉਂ ਆਈ? ਇਹ ਖਾਸ ਤੌਰ 'ਤੇ ਬੀਬੀਆਂ ਦਾ ਤਜ਼ਰਬਾ ਹੈ, ਜਿਹੜੀਆਂ ਤੁਹਾਡੇ 'ਚ ਰਸੋਈ 'ਚ ਸਬਜ਼ੀ ਭਾਜੀ ਬਣਾਉਂਦੀਆਂ। ਰਸੋਈ 'ਚ ਬੀਬੀ ਬਣਾਉਂਦੀ ਹੋਵੇ ਸਬਜ਼ੀ ਭਾਜੀ, ਤਾਂ ਉਹਦਾ ਸੁਭਾਅ ਆ ਜਿਹਨੂੰ ਕਿਤੇ ਬਾਹਰੋਂ ਆਵਾਜ਼ ਵੱਜਦੇ ਨਾ, ਆਵਾਜ਼ ਉਹਦਾ ਪਤੀ ਮਾਰਦੇ, ਬੱਚਾ ਮਾਰਦੇ, ਆਂਢਣ ਗੁਆਂਢਣ ਮਾਰਦੇ, ਜੇ ਤੇ ਉਹ ਸਬਜ਼ੀ ਬਣਾਉਂਦੀ ਆ ਉਹਦਾ ਇੱਕ ਸੁਭਾਅ ਆ। ਉਹ ਇੱਕ ਵਾਰੀ ਢੱਕਣ ਚੁੱਕ ਕੇ ਤੇ ਕੜਛੀ ਜ਼ਰੂਰ ਮਾਰੂ ਕਿ ਸਬਜ਼ੀ ਥੱਲੇ ਨਾ ਕਿਤੇ ਲੱਗ ਜਾਵੇ। ਹਰਨਾਮੀ ਭੱਜ ਗਈ ਉਦਾਂ ਹੀ।
ਉਹਨੂੰ ਰਾਜ ਜਾ ਕੇ ਚੇਤਾ ਵੀ ਮੈਂ ਤੇ ਕੜਛੀ ਮਾਰ ਕੇ ਨਹੀਂ ਆਈ। ਉਹ ਦੁਬਾਰਾ ਅੰਦਰ ਆਈ, ਉਹਨੇ ਢੱਕਣ ਚੁੱਕਿਆ ਤੇ ਕੜਕਨਾਥ ਚੁੱਕ ਕੇ ਜਦੋਂ ਉਹਨੇ ਕੜਛੀ ਦੇ ਉੱਤੇ ਟਿਕਾਇਆ ਤੇ ਹੱਥ ਲਾ ਕੇ ਕਹਿੰਦੀ ਮਿੰਟ ਪੰਜ ਕੀ ਲੱਗਣੇ ਆ, ਹਰਨਾਮੀ ਜਾਣੇ ਬੁਲਾ ਵੀ ਇੱਥੇ ਪੰਜ ਲੱਗਣੇ ਆ, ਬਾਹਰ ਦੋ ਹੀ ਲੱਗਣੇ ਆ, ਬਾਹਰ ਹੋਰ ਆਏ ਆ, ਬਾਹਰ ਤੇ ਜਾ ਇੱਕ ਵਾਰੀ। लो जी हरनामी ने रखा कड़कनाथ के ढक्कन से हरनामी बाहर बाहर जाके खलोता वेख्या काका सिंह दियोर ते अपने नाल दे बीपी नूं आवाज मार के कहिंदी अफसरो गोली मारो दे मथे दे विच। ते बीटी हस के कहिंदा हरनामी गोली नहीं मारनी है ते अगे मरिया, बह मेरे बराबर ते, ये तेरे भी पैरी हथ लाऊ, मेरे भी पैरी हथ लाऊ, टकाओ इहदे कोलो मथा। ते कुंडा सों थानेदार ने ਹੁੱਜ ਮਾਰ ਕੇ ਕਾਕਾ ਸੋਨੂੰ ਆਖਿਆ ਟੇਕ ਅਫਸਰਾਂ ਨੂੰ ਮੱਥਾ। ਕਾਕਾ ਸੋਨੇ ਦੋ ਮਾੜੇ ਮਾੜੇ ਜੇ ਪੈਰ ਪੁੱਟੇ ਤੇ ਲਾਗੇ ਚਲ ਗਿਆ। ਇਹਨੇ ਚਿਰ ਨੂੰ ਹਰਨਾਮੀ ਬੋਲਦੀ ਕਹਿੰਦੀ ਅੱਗੇ ਹੋ ਟੇਕ ਅਫਸਰਾਂ ਨੂੰ ਮੱਥਾ। ਤੇ ਕਾਕਾ ਸੋ ਮੂੰਹ ਢਿੱਲਾ ਜਾ ਕਰਕੇ ਜੋ ਪਲੈਨਿੰਗ ਸੀ ਸਾਰੀ ਉਹ ਮੂੰਹ ਢਿੱਲਾ ਜਾ ਕਰਕੇ ਕਹਿੰਦਾ ਭਾਬੀ ਵੀ ਕਹਿੰਦੀ ਮੱਥਾ ਟੇਕ, ਤੁਸੀਂ ਵੀ ਕਹਿੰਦੇ ਮੱਥਾ ਟੇਕ, ਹੱਥ ਮੇਰੇ ਤੁਸੀਂ ਪਛਾਂ ਬੰਨੇ ਆ, एक बारी हाथ खोलो मथा दे मैं फेरी चंगी तरह टेकूंगा। वो कहिंदा भोला सिया खोल इहदी हाथ घड़ी, अफसरां नूं मथा टेके भोला सोने हाथ घड़ी खोली, कुंडा सोने तीजा धक्का मारिया टेक अफसरां नूं मथा। काका सो डिगदा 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 बीटी दे पैरां च जा डिगा। जदों बीटी दे पैरां च जा डिगा बीटी दे भाणे मथा टेकन लगा, काका सोने जांदियां बीटी दियां दोवें लत्तां फड़ दियां ते कुर्सी दे उत्तों दी उल्टा दित्ता। जदों कुर्सी दे उत्तों उल्टाया काका सोनियां लत्तां चुकियां गईयां तां नूं, बीटी दियां लत्तां चुकियां गईयां तां नूं, काका सो भज के पासे होया। इन्ने चिर नूं कुंडा सिंह ने कढ के रिवॉल्वर खलो के उहदी छाती दे उत्ते उहनूं मार के आवाज पापिया आवे गुरुद्वारे गुरु के बाग का बदला किदा लैंदा है। अंग्रेज अफसर मिस्टर बीटी दी हिक विच गोलियां हे इंज मारी। ਪੈਰ ਫੜ
ਹਰਨਾਮੀ ਨਾਲ ਹੰਝ ਨੂੰ के दबाया घोड़ा मौजिया इनी आके दबाया घोड़ा मौजिया दत्ता छाती दाई शानी बड़ा बहादरा तेरिया जग बिच रहिंदिया कुंडा सिया तेरिया हां जी हां वारा दुनिया जा बबरा ने मिस्टर बीटी मार के हरनामी नू मार के उस थां दा बदला लेके शामा दा सूरज डुबण तो पहला पहला वो बाबा उजागर सिंह दे कोल पहुंचे। बाबा उजागर सिंह ने आख्या सुनाओ बबरो की होया। ते बबरा ने आख्या बाबा जी जिहड़ा दुध छड़ के गए हां परसों ओ नाले गर्म करिए नाले दुध छकदे आ ते नाले किदां असीं बदला लिया वह सारी विथिया तुहानू सुनाउने आ। इह सी बबर अकाली जोधिया दी दास्तां गुरुद्वारे गुरु के बाग दा बदला मिस्टर बीटी नू मार के किवें कौम दे बहादुरां ने लिया वह दास्तां तुसीं सरवण कीती है। समय की समाप्ति है होइयां भुला चुकां दी मुआफ़ी गुरदेव पातशाह कृपा करके तुहानू सारयां नू सिर ते मेर भरिया हथ रखण दरो करो नामदान गुरसिखी जीवन चरणा कमलों का ओट ते आसरा बख्शन। मेरे बहुत ही अजीज डॉक्टर इंद्रजीत सिंह जी शाहपुर जाजन सरदार मेला सिंह जी शाहपुर जाजन उन्हां दे नाल नगर शाहपुर जाजन तो होर भी संगत आई है बड़े प्यार वाले सज्जन ने बहुत लंबे समय तो प्राणी सांझ है उन्हां दे नाल सो उन्हां नूं हार्दिक तौर पर जीवां आखदा 25 अक्तूबर नूं शाहपुर जाजन विखे बहुत वड्डा हर साल की तरह गुरमत समागम हो रहा है जिहदे विच भाई साहिब भाई पिंदरपाल सिंह जी अते होर पंथ दे नामवर बुलारे उस समागम विच पहुंचणगे। सो सारयां नूं हार्दिक तौर पर सद्दा पत्र दिता जांदा है सिंह ढिल्लों पगड़ी सेंटर उन्होंने वीरों वालों बहुत सारा माण से सन्मान देकर नवाजा गया। स्टेट सैकटरी साहब जी का बहुत बहुत धन्यवाद बड़े सुलझे हुए बहुत सियाने ने बड़ी गुरु की कृपा बख्शिश समा भी नवाजा दे के ते सारा प्रबंध भी उन्होंने कोल तुसीं उन्होंने दिता होया ते बाखूबी उन्होंने प्रबंध निभाया। नौजवान वीर का धन्यवाद जिन्होंने अगे लग के सारिया सेवावां कीतियां ने सारिया का बहुत बहुत धन्यवाद गुरु कृपा करे तुहानू सारयां नू चढ़दी कला की दात बख्शे। अगला प्रोग्राम प्रबंधक जना पासों करो। वाहेगुरु जी का खालसा वाहेगुरु जी की फतेह।